प्यारे दर्शकों, आप सब नूं जी आया। मैं नवदीप सिंह ते मेरे साथी डॉक्टर हरीश मल्होत्रा जी, असी अपना प्रोग्राम पते दी गल लै के तुहाडे नाल सांझ पाउण लई हाजिर होए हां। सो उम्मीद है कि तुहाडा जिहड़ा पिछला हफ्ता हैगा वह बहुत वधिया लंघिया होगा और तुसी सारे तंदुरुस्त सेहतयाब होंगे। पिछले हफ्ते भी असी गल कीती सी, अपील कीती सी डॉक्टर साहब उन्होंने, तो असी अज फिर थानू अपील करते हैं कि जो भी तुसी कांशी टीवी की मदद कर सकते हैं, किसी भी रूप दे विच मदद कर सकते हैं, वो तुसी जरूर इन्हां दी मदद करो, कांशी टीवी की मदद करो, ताकि असी जिहड़े हैगे आ इदां दे प्रोग्राम लैके होर भी प्रोग्राम जिहड़े हैगे आ वो चलते रहन और कांशी टीवी जिहड़ा हैगा वो तुहाडी वध तों वध जिहड़ी हैगी आ सेवा करदा रहे। सो अज दा जिहड़ा साडा विशा हैगा वो असी बच्चों के दुआले ही फिर इर्द गिर्द हैगा। बहुत बारी असी जदों मैं शब्द वरतदा उहदे तों भाव हैगा कि असी मापे, असी ये चाहते हाँ कि जिहड़े साडे बच्चे हैगे आ वो बड़ियां बड़ियां पोस्टां ते जाण, बहुत ज़्यादा पढ़न। इहदे विच कोई गलत गल नहीं है, ये जिहड़ी हैगी आ उम्मीद करनी अपने बच्चों तों और मापे होने के नाते असी ये उम्मीद इस करके भी करते हैं, जां इस गल ते जोर इस करके भी दिंदे आ कि जिहड़े बच्चों की जिहड़ी जिंदगी हैगी आ वो आने वाला भविष्य हैगा वो सौखा रहे, वो अपना इंजॉय भी करन, चंगा भी करन और समाज दे विच जिहड़ी हैगी आ अपना योगदान भी पा सकन। पर कई बारी मापे अपनियां इच्छावां दे बस हो के अपने बच्चों नूं कई अजिहे कितियां वल, कई अजिहे विशियां वल तोर दिंदे आ जिहड़ा कि बच्चों का मन भाउंदा विशा नहीं हुंदा और वो फिर पढ़ाई तो कई बार अचाट भी हो जाते, अचाट होण करके वो ड्रॉप आउट भी हो जाते और उन्होंने वो चंगी तरह निभा भी नहीं सकते। सो ये बहुत बड़ी वड्डी जिहड़ी समस्या हैगी आ कई बार साढ़े देखण दे विच आउंदी हैगी आ और ज़्यादातर देखण दे विच की आउंदा हैगा कि माँ बाप यही चाहते कि साडा बच्चा वकील होवे, डाक्टर होवे, जां कोई वड्डा इंजीनियर होवे। सो जिहड़ी जिंदगी हैगी आ उहदे विच सानू कल्ले डॉक्टर इंजीनियर जां वकील ही नहीं चाहिए, उहदे विच सानू कोई इट्टां चण वाला भी चाहिए हैगा, कोई साडा दरवाजे ठीक करन वाला भी चाहिए हैगा, कोई सानू कार्ड कढ़न वाला भी चाहिए हैगा। सो सानू कहिंदे लोग जिहड़ी जिंदगी हैगी आ उहदे विच सानू बहुत सारियां कित्तियां दी लोड़ हैगी आ और अगर असी सारे यही चाहिए कि जिहड़े साडे बच्चे आ वो साडे चुणे ही जिहड़े हैगे कित्तियां दे विच जाण, तो फिर मेरा ख्याल आ कि समाज दे विच बहुत वड्डी एक खड़ोत आ सकती आ, जिहदे लई अगर सारे वकील बन जाण जां सारे डाक्टर बन जाण जां सारे इंजीनियर बन जाण तो घर दी असारी करन वाला कोई नहीं बचूगा, घर दे विच कोई बिजली फिट करन वाला कोई नहीं बचूगा, साडे बच्चों की साडे बजुर्गों की उन्हां दी देखभाल करन वाला कोई नहीं बचूगा। जिहड़ियां कलावां ने असी चित्र देखते हाँ, वधिया बुत देखते हाँ, सहज देखते हाँ जिंदगी दे विच, उहदा कोई थां नहीं रह जांदा, जां उन्हां नूं कोई बानण वाला, उन्हां नूं तामीर करन वाला, उन्हां दी असारी करन वाला कोई नहीं बचूगा। सो अज असी इसे ही विषय ते गल करांगे कि जदों असी बच्चियां नूं सलाह दिंदे हां कि असी जिथे अपनी इच्छा जाहर करिए उत्थे असी ये भी सुनीए कि साडे बच्चे दा किधर नूं मन है। बहुत सारे बच्चे हैगे जिन्हां दा फोटोग्राफी वालों शौक हो सकता, वह इन्नियां वधिया जिहड़ियां हैगियां फोटोआं खिंचदे आ कि उहनां वल देख के मन बड़ा खुश हो जाता। सो कि असी अपने बच्चों इनकरेज करते हैं कि हाँ बेटा जां तुहाडी बेटा आ जां बेटी, कि असी उहनां नूं पूरे तरह उत्साहित करिए कि वह फोटोग्राफी वालों जा सकन अगर यह उहनां दा मन भाउंदा विशा हैगा। सो डॉक्टर साहब तुहाडे ते भी कदे इदां होया सी माँ बाप का कि नहीं जी डॉक्टर साहब तुहानूं डॉक्टर साहब ही बनाउणा पर तुसीं तां डॉक्टर साहब बन गए, हो सकदा मेरे माँ बाप भी चाहुंदे सी वी मैं भी डॉक्टर साहब बन जावां पर मैं नहीं बन सकिया, कि तुसीं भी कदे तुहाडे माँ बाप वालों भी जां भैणां भरावां वालों जां रिश्तेदारां वालों कोई अजिहा प्रैशर रहा होवे। मैं ये जाति सवाल तुहानूं तां पुछदा कि इह साडा साडे सारिआं नाल हुंदा, सानू सारिआं बच्चिआं ने जदों असीं उस उम्र दे विचों लंघ के जा रहे हुंदे आ सानू इहो जिहा प्रैशर बच्चिआं ते भी आउंदा हैगा। सो मैं अपने आप नूं उस जगह ते रख के देखण दी कोशिश कर रिहा कि यह वर्तारा जिहड़ा हैगा आ उह साडे समाज दे विच साडे भाईचारे दे विच किन्ना कु चेंज होया जां इह हाले भी उस ही जिहड़ा हैगा स्पीड दे नाल चल रिहा। ये बिल्कुल ये थोड़ा सवाल जन की वाजिब हैगा जी।
ਪਹਿਲਾਂ ਇਨਕੇ ਸਵਾਲ ਦਾ ਜਵਾਬ ਦੇਣ ਤੋਂ ਮੈਂ ਇੱਕ ਗੱਲ ਇਹ ਵੀ ਕਰ ਦੇਵਾਂ, ਕਿਉਂਕਿ ਜਿਹੜੇ ਸਾਡੇ ਪ੍ਰੋਗਰਾਮ ਇਸ ਪਤੇ ਦੀ ਗੱਲ ਦੇ ਵਿੱਚ ਅਸੀਂ ਪੇਸ਼ ਕਰ ਰਹੇ ਹੈਗੇ ਹਾਂ, ਇਹਨਾਂ ਬਾਰੇ ਤੁਹਾਡੀ ਫੀਡਬੈਕ ਸਾਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ। ਬਿਲਕੁਲ, ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦੇ ਲੱਗ ਰਹੇ ਹੈਗੇ ਆ, ਕਿੱਥੇ ਘਾਟਾਂ ਰਹਿ ਗਈਆਂ ਉਹਦੇ ਬਾਰੇ ਸਾਨੂੰ ਜ਼ਰੂਰ ਦੱਸੋ, ਕਿਹੜੀ ਚੀਜ਼ ਚੰਗੀ ਲੱਗਦੀ ਹੈਗੀ ਆ ਉਹਦੇ ਬਾਰੇ ਜ਼ਰੂਰ ਦੱਸੋ, ਜਾਂ ਇਹਨੂੰ ਅਸੀਂ ਹੋਰ ਇਤੋਂ ਵਧੀਆ ਕਿੱਦਾਂ ਬਣਾ ਸਕਦੇ ਹੈਗੇ, ਕਿੱਦਾਂ ਇਹਨੂੰ ਇੰਪਰੂਵ ਕਰ ਸਕਦੇ, ਉਹਦੇ ਬਾਰੇ ਵੀ ਤੁਹਾਡੇ ਜਿਹੜੇ ਬਹੁਤ ਵਡਮੁੱਲੇ ਸੁਜੈਸ਼ਨ ਹੈਗੇ, ਸਲਾਹਾਂ ਹੈਗੀਆਂ, ਉਹ ਸਾਡੀ ਯਾਨੀ ਕਿ ਜ਼ਰੂਰ ਕੰਮ ਆਉਣਗੀਆਂ। ਸੋ ਇਹ ਗੱਲ ਯਾਨੀ ਕਿ ਜ਼ਰੂਰ ਸਾਨੂੰ ਦੱਸੋ, ਫੀਡਬੈਕ ਜ਼ਰੂਰ ਕਰੋ। ਤੁਸੀਂ ਟੈਲੀਫੋਨ ਇੱਥੇ ਸਟੂਡੀਓ ਵਿੱਚ ਟੈਲੀਫੋਨ ਕਰਕੇ ਸਾਨੂੰ ਦੱਸ ਸਕਦੇ ਹਾਂ, ਜਾਂ ਸਾਡੇ ਯਾਨੀ ਕਿ ਪਰਸਨਲ ਨੰਬਰ ਹੈਗੇ ਆ ਉਹ ਵੀ ਇਹਨਾਂ ਤੋਂ ਲੈ ਕੇ ਸਾਨੂੰ ਟੈਲੀਫੋਨ ਕਰ ਸਕਦੇ ਹਾਂ। ਜੀ, ਜਿਹੜੀ ਗੱਲ ਚੋਇਸ ਆਫ ਪ੍ਰੋਫੈਸ਼ਨ ਦੀ ਜਿਹੜੀ ਗੱਲ ਕੀਤੀ ਹੈ, ਜਿਹਨੂੰ ਕਰੀਅਰ ਗਾਈਡੈਂਸ ਵੀ ਕਹਿੰਦੇ ਹੈਗੇ ਆ, ਜੀ, ਜਾਂ ਵੋਕੇਸ਼ਨਲ ਗਾਈਡੈਂਸ ਕਹਿੰਦੇ ਹੈਗੇ ਆ, ਹਾਂਜੀ, ਇੱਕ ਤਾਂ ਜੇ ਮੈਂ ਆਪਣੀ ਪਰਸਨਲ ਵੀ ਗੱਲ ਲਵਾਂ ਤਾਂ ਮੈਨੂੰ ਹਜੇ ਤੱਕ ਰੰਜਿਸ਼ ਇਹ ਹੈਗਾ, ਅਜੇ ਤੱਕ ਗਿਲਾ ਹੈਗਾ ਕਿ ਸਾਨੂੰ ਉੱਥੇ ਕੋਈ ਵੀ ਪ੍ਰੋਫੈਸ਼ਨਲ ਗਾਈਡੈਂਸ ਦੇਣ ਵਾਲਾ ਨਹੀਂ ਸੀ। ਨਹੀਂ ਸੀ, ਬਿਲਕੁਲ, ਦਸਵੀਂ ਵਿੱਚ ਪੜ੍ਹਨ ਨੂੰ ਬੜਾ ਸ਼ਿਆਰ ਸੀਗਾ, ਨੰਬਰ ਵੀ ਬਹੁਤ ਆਏ, ਡਿਸਟ੍ਰਿਕਟ ਪੁਲਿਸ ਵਿੱਚੋਂ ਸਾਰੇ ਵਿੱਚੋਂ ਦਸਵੀਂ 'ਚੋਂ ਫਸਟ ਸੀਗਾ, ਨੈਸ਼ਨਲ ਸਕੋਲਰਸ਼ਿਪ ਮਿਲਿਆ ਸੀਗਾ। ਜੀ, ਪਰ ਆਲੇ ਦੁਆਲੇ ਯਾਨੀ ਕਿ ਜਿਹੜਾ ਕਿ ਸਾਡੇ ਹਜੇ ਤੱਕ ਵੀ ਆਪਣੇ ਸਾਡੇ ਪੀਰੀਅਡਸ ਦੇ ਵਿੱਚ ਸਾਡੇ ਯਾਨੀ ਕਿ ਲੋਕਾਂ ਦੇ ਵਿੱਚ ਇਹ ਧਾਰਨਾ ਫਸੀ ਆ, ਮੁੰਡੇ ਨੂੰ ਅੱਗੇ ਡਾਕਟਰ ਬਣਾਉਣਾ ਹੈਗਾ, ਮੁੰਡੇ ਨੂੰ ਵਕੀਲ ਬਣਾਉਣਾ ਹੈਗਾ, ਮੁੰਡੇ ਨੂੰ ਕਿਹੜਾ ਹੈਗਾ ਇੰਜੀਨੀਅਰ ਬਣਾਉਣਾ ਹੈਗਾ, ਅਤੇ ਇਹੋ ਜਿਹੇ ਯਾਨੀ ਕਿ ਜਿਹੜੇ ਪ੍ਰੋਫੈਸ਼ਨ ਹੈਗੇ ਆ ਉਹਨਾਂ ਵਿੱਚ ਅਸੀਂ ਜਿਹੜਾ ਹੈਗਾ ਜ਼ਿਆਦਾ ਦਿਲਚਸਪੀ ਲੈਂਦੇ ਹਾਂ, ਅਤੇ ਇਹ ਬੱਚੇ ਦਾ ਦੇਖਦੇ ਨਹੀਂ ਹੈ ਬੱਚੇ ਦਾ ਐਪਟੀਚਿਊਡ ਕਿੱਧਰ ਹੈ। ਜੀ, ਅਤੇ ਮੈਂ ਵੀ ਯਾਨੀ ਕਿ ਇਸੇ ਚੱਕਰ ਵਿੱਚ ਯਾਨੀ ਕਿ ਫਸ ਗਿਆ ਲਿਆ ਵੀ ਹਾਂ ਜੀ ਡਾਕਟਰ ਬਣਨਾ, ਜਦੋਂ ਕਿ ਜੇ ਕਿਤੇ ਕੋਈ ਮੇਰਾ ਕਿਸੇ ਨੇ ਐਪਟੀਚਿਊਡ ਟੈਸਟ ਇਹਨੂੰ ਕਹਿੰਦੇ ਹੈ ਅੰਗਰੇਜ਼ੀ ਵਿੱਚ, ਉਹ ਲਿਆ ਹੁੰਦਾ ਤਾਂ ਮੇਰਾ ਖਿਆਲ ਸਿਚੁਏਸ਼ਨ ਕੁਛ ਹੋਰ ਹੁੰਦੀ। ਮੇਰਾ ਲਿਟਰੇਚਰ ਵਿੱਚ ਬਹੁਤ ਜ਼ਿਆਦਾ ਇੰਟਰਸਟ ਸੀਗਾ, ਮੈਂ ਲਿਟਰੇਚਰ ਵਿੱਚ ਯਾਨੀ ਕਿਹੜਾ ਸੀਗਾ ਇੰਗਲਿਸ਼ ਦੀ ਐਮ ਏ ਕਰ ਸਕਦਾ, ਲਿਟਰੇਚਰ ਦੀ ਐਮ ਏ ਕਰ ਸਕਦਾ ਸੀਗਾ, ਜਾਂ ਇਹਨੂੰ ਕਿਹੜਾ ਹੈਗਾ ਕਿਸੇ ਮੈਥ ਵਿੱਚ ਯਾਨੀ ਕਿ ਮੇਰੇ ਮੈਥ ਦੇ ਸਾਰੇ 100% ਮਾਰਕਸ ਹੁੰਦੇ ਰਹੇ ਹੈਗੇ ਆ, ਮੈਥ ਵਿੱਚ ਯਾਨੀ ਕਿ ਮਾਸਟਰਸ ਕੀਤੀ ਜਾ ਸਕਦੀ ਸੀਗੀ। ਹਾਂਜੀ, ਅਤੇ ਮੇਰਾ ਮਤਲਬ ਯਾਨੀ ਕਿ ਇਹ ਨਹੀਂ ਹੈਗਾ ਲੈ ਤੁਸੀਂ ਨਹੀਂ ਉਹ ਸਟੱਡੀਆਂ ਕਰ ਸਕਦੇ ਹੈਗੇ, ਜਿਹੜੀਆਂ ਮੈਡੀਕਲ ਡਾਕਟਰ ਬਣਦਾ ਯਾਨੀ ਕਿ ਸੁਪਨਾ ਸੀ ਉਹ ਚਲੋ ਨਹੀਂ ਪੂਰਾ ਹੋਇਆ, ਪਰ ਇੱਥੇ ਆਣ ਕੇ ਜਿਹੜਾ ਡਾਕਟਰੀ ਜਿਹੜਾ ਮੈਨੂੰ ਯਾਨੀ ਜਿਹੜਾ ਪੀ ਐੱਚ ਡੀ ਯਾਨੀ ਕਿ ਕਰਨ ਤੋਂ ਬਾਅਦ ਯਾਨੀ ਕਿ ਡਾਕਟਰੀ ਦਾ ਖਿਤਾਬ ਮਿਲਿਆ ਹੈਗਾ ਉਹ ਪੀ ਐੱਚ ਡੀ ਤੋਂ ਬਾਅਦ ਮਿਲਿਆ ਹੈਗਾ, ਉਹ ਵੀ ਇੱਕ ਮਨ ਵਿੱਚ ਕਿਸੇ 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 ਜਗ੍ਹਾ 'ਤੇ ਕਸਕ ਜ਼ਰੂਰ ਸੀ ਲੈ ਵੀ ਆਪਣੇ ਨਾਂ ਦੇ ਨਾਲ ਯਾਨੀ ਕਿ ਜਿਹੜਾ ਹੈਗਾ ਡਾਕਟਰ ਜ਼ਰੂਰ ਲਾਉਣਾ ਹੈਗਾ ਜੀ, ਪਰ ਜਿਹੜੀ ਯਾਨੀ ਕਿ ਮਨ ਦੀ ਤਸੱਲੀ ਯਾਨੀ ਕਿ ਜਿਹੜੀ ਮੈਂ ਕਹਿੰਦਾ ਹੈਗਾ ਜਿਹੜੀਆਂ ਮੈਂ ਪਹਿਲਾਂ ਗੱਲਾਂ ਕਰਕੇ ਹਟਿਆ ਜੀ, ਉੱਥੇ ਨਾ ਤਾਂ ਸਾਡੇ ਮਾਂ ਬਾਪ ਨੂੰ ਯਾਨੀ ਕਿ ਵਿਚਾਰਿਆਂ ਨੂੰ ਕੁਛ ਪਤਾ ਸੀਗਾ, ਅਤੇ ਨਾ ਯਾਨੀ ਕਿ ਜਿਹੜੇ ਸਾਡੇ ਟੀਚਰਸ ਵਗੈਰਾ ਸੀ ਉਹਨਾਂ ਨੂੰ ਵੀ ਕੋਈ ਇੰਨਾ ਨਹੀਂ ਸੀ ਪਤਾ ਲੈ ਬੱਚੇ ਨੇ ਕਿਧਰਲੇ ਪਾਸੇ ਇਹਨੂੰ ਕਰੀ ਕੀਤੀ, ਅਤੇ ਨਾ ਹੀ ਉੱਥੇ ਕੋਈ ਇਹੋ ਜਿਹਾ ਵੋਕੇਸ਼ਨ ਗਾਈਡੈਂਸ ਅਤੇ ਕਰੀਅਰ ਗਾਈਡੈਂਸ ਦਾ ਕੋਈ ਅਦਾਰਾ ਹੈਗਾ। ਬਿਲਕੁਲ, ਜਿਹੜਾ ਯਾਨੀ ਕਿ ਤੁਹਾਨੂੰ ਗਾਈਡੈਂਸ ਦੇ ਸਕੇ। ਹਾਂਜੀ, ਅਤੇ ਜਿਹੜੇ ਤੁਹਾਡੇ ਭੈਣ ਭਰਾ ਹੁੰਦੇ ਵਿਚਾਰੇ ਉਹ ਵੀ ਤੁਹਾਡੇ ਅੱਗੇ ਹੁੰਦੇ ਹੈਗੇ, ਉਹਨਾਂ ਨੂੰ ਵੀ ਧੱਕੇ ਨਾਲ ਹੀ ਯਾਨੀ ਕਿ ਉਹ ਫਲਾਣੇ ਨੇ ਵੀ ਆਰਟਸ ਰੱਖੇ ਤੂੰ ਵੀ ਆਰਟਸ ਹੀ ਰੱਖ ਲਾ, ਫਲਾਣੇ ਨੇ ਇਕਨੋਮਿਕਸ ਕੀਤੀ ਇਕਨੋਮਿਕਸ ਨਹੀਂ ਤੂੰ ਯਾਨੀ ਜਿਹੜਾ ਹੈਗਾ ਪੋਲੀਟੀਕਲ ਸਾਇੰਸ ਰੱਖ ਲਾ, ਯਾਨੀ ਕਿ ਇੱਦਾਂ ਦਾ ਜਿਹੜਾ ਚੱਕਰ ਹੈਗਾ ਜੀ ਉਹ ਮੈਨੂੰ ਲੱਗਦਾ ਹੈਗਾ ਲੈ ਵੀ ਇਹਨਾਂ ਮੁਲਕਾਂ ਵਿੱਚ ਵੀ ਆਉਣ 'ਤੇ ਜਿਹੜਾ ਹੈਗਾ ਅਸੀਂ ਆਪਣੇ ਬੱਚਿਆਂ 'ਤੇ ਠੋਸਣ ਦੀ ਕੋਸ਼ਿਸ਼ ਕਰਦੇ ਹਾਂ, ਅਤੇ ਬਹੁਤ ਸਾਰੇ ਕੇਸਿਸ ਨੂੰ ਮੈਂ ਜਾਣਦਾ ਜਿਹਨਾਂ ਨਾਲ ਮੈਂ ਡੀਲ ਵੀ ਕੀਤਾ, ਜਾਂ ਕਿ ਜਾਂ ਹਜੇ ਵੀ ਲੋਕ ਟੈਲੀਫੋਨ ਕਰਕੇ ਮੈਨੂੰ ਕਹਿੰਦੇ ਹੈਗੇ ਆ, ਅਤੇ ਉਹ ਬੱਚਿਆਂ ਨੇ ਫਿਰ ਜੋ ਤੁਸੀਂ ਬੱਚਿਆਂ ਦੀ ਇਹ ਕਹਿਣ ਲੱਗੇ ਵੀ ਤੈਨੂੰ ਤਾਂ ਮੈਂ ਡਾਕਟਰੀ ਬਣਾਉਣਾ ਹੈਗਾ, ਜਾਂ ਤੈਨੂੰ ਮੈਂ ਫਾਰਮਾਸਿਸਟ ਬਣਾਉਣਾ ਹੈਗਾ, ਜਾਂ ਤੈਨੂੰ ਡੈਂਟਿਸਟ ਬਣਾਉਣਾ ਹੈਗਾ, ਜਾਂ ਤੈਨੂੰ ਮੈਂ ਵਕੀਲ ਬਣਾਉਣਾ ਹੈਗਾ, ਜਾਂ ਤੈਨੂੰ ਮੈਂ ਯੂਨੀਵਰਸਿਟੀ ਦਾ ਲੈਕਚਰ ਬਣਾਉਣਾ, ਉਹਦਾ ਜੇ ਮਨ ਨਹੀਂ ਹੈਗਾ ਹਾਂਜੀ, ਤੁਸੀਂ ਯਾਨੀ ਕਿ ਉਹਦੇ 'ਤੇ ਕੋਈ ਚੀਜ਼ ਇੰਪੋਜ਼ ਕਰਦੇ ਹਾਂ, ਇਹ ਉੱਦਾਂ ਹੀ ਇੰਪੋਜ਼ ਕਰਨ ਵਾਲੀ ਗੱਲ ਹੈਗੀ ਆ। ਹਾਂਜੀ, ਜੇ ਤੁਸੀਂ ਯਾਨੀ ਕਿ ਵੈਜੀਟੇਰੀਅਨ ਹੈਗੇ ਆ ਅਤੇ ਤੁਹਾਡੇ ਮੂੰਹ ਵਿੱਚ ਕੋਈ ਬੀਫ ਯਾਨੀ ਕਿ ਜਿਹੜਾ ਹੈਗਾ ਧੱਕ ਰਿਹਾ, ਕੋਈ ਨਹੀਂ ਤੂੰ ਖਾ ਇਹ, ਯਾਨੀ ਕਿ ਉਹ ਇਹੋ ਜਿਹੀ ਗੱਲ ਹੀ ਹੈ। ਬਿਲਕੁਲ, ਸੋ ਉਹ ਬੱਚੇ ਵਿੱਚ ਜਿਹੜਾ ਪਾਵਰ ਡਾਇਨਾਮਿਕਸ ਜਿਹੜੀ ਅਸੀਂ ਪਿਛਲੇ ਹਫ਼ਤੇ ਅਸੀਂ ਗੱਲ ਕੀਤੀ, ਉਹ ਪਾਵਰ ਡਾਇਨਾਮਿਕਸ ਨਾ ਹੋਣ ਕਰਕੇ ਵੀ ਮੈਂ ਮਾਂ ਬਾਪ ਨੂੰ ਕੱਲ੍ਹ ਇੰਦਰਾਜ ਕਰਨਾ, ਮੈਂ ਇਹੋ ਜਿਹਾ ਕਿਸ ਨੂੰ ਜਾਣਦਾ ਜਿਹਨਾਂ ਨੇ ਮੈਨੂੰ ਫੋਨ ਕੀਤੇ ਲੈ ਵੀ ਸਾਡਾ ਮੁੰਡਾ ਜੀ ਅਕਾਊਂਟੈਂਟ ਬਣ ਗਿਆ, ਉਹ ਤਾਂ ਹੁਣ ਕਹਿੰਦਾ ਮੈਂ ਜੀ ਅਕਾਊਂਟ ਅਸੀਂ ਕਰਨੀ ਨਹੀਂ ਹੈ, ਹੈ ਜੀ ਸਾਡਾ ਮੁੰਡਾ ਜੀ ਕਿਹੜਾ ਹੈਗਾ ਉਹ ਡਾਕਟਰੀ ਉਹਨੇ ਪਾਸ ਕਰ ਲਈ ਹੈਗੀ ਹੈ, ਮੈਡੀਕਲ ਡਾਕਟਰੀ ਕਰ ਲਈ, ਉਹ ਕਹਿੰਦਾ ਮੈਂ ਨਹੀਂ ਡਾਕਟਰੀ ਕਰਨੀ, ਮੇਰਾ ਅੱਜ ਕੋਈ ਇੰਟਰਸਟ ਨਹੀਂ ਹੈਗਾ। ਜੀ, ਉਹ ਕਹਿੰਦੇ ਵੀ ਜਦੋਂ ਅਸੀਂ ਉਹਨੂੰ ਪੁੱਛਿਆ ਵੀ ਤੂੰ ਕੀਤਾ ਫਿਰ ਕਿਉਂ, ਉਹ ਕਹਿੰਦੇ ਨੇ ਤੁਸੀਂ ਮੈਨੂੰ ਕਿਹਾ ਸੀ ਵੀ ਇਹ ਯਾਨੀ ਕਿ ਪ੍ਰੋਫੈਸ਼ਨ ਕਰ ਤਾਂ ਮੈਂ ਤੁਹਾਡੇ ਕਰਕੇ ਕੀਤਾ ਹੈ। ਬਿਲਕੁਲ ਬਿਲਕੁਲ, ਇੱਕ ਕਿਸਮ ਦੀ ਤੁਸੀਂ ਉਹਦੀ ਪਰਸਨੈਲਿਟੀ ਨੂੰ ਖੜੀਆਂ ਕਰਕੇ ਰੱਖਦਾ ਹੈਗਾ, ਤੁਸੀਂ ਪਰਸਨੈਲਿਟੀ ਨੂੰ ਡਿਸਟਰੋਏ ਕਰਕੇ ਰੱਖਦਾ ਹੈਗਾ, ਜਦ ਉਹਦਾ ਮਨ ਹੀ ਨਹੀਂ ਖੁਸ਼ ਹੈਗਾ ਉਸ ਕੰਮ ਦੇ ਲਈ, ਤੁਹਾਡੀ ਯਾਨੀ ਕਿ ਜੇ ਇਸ ਜੋਬ ਵਿੱਚ ਤੁਹਾਡਾ ਮਨ ਨਹੀਂ ਹੈ, ਜੇ ਇਸ ਜੋਬ ਵਿੱਚ ਤੁਹਾਡਾ ਮਨ ਹੈਗਾ, ਜੇ ਤੁਸੀਂ ਕਿਤੇ ਉਹ ਜੋਬ ਕਰੋ ਤਾਂ ਤੁਹਾਨੂੰ ਯਾਨੀ ਕਿ ਲੱਗਦਾ ਮੈਂ ਕੰਮ ਹੀ ਨਹੀਂ ਕਰ ਰਿਹਾ ਹੈਗਾ, ਤੁਹਾਨੂੰ ਪੈਸੇ ਵੀ ਮਿਲ ਰਹੇ ਹੈਗੇ ਆ। ਬਿਲਕੁਲ, ਸੋ ਇਸ ਕਰਕੇ ਜੇ ਇਸ ਕੰਮ 'ਤੇ ਤੁਸੀਂ ਕੰਮ 'ਤੇ ਯਾਨੀ ਕਿ ਜਾਣਾ ਕਰਨ ਜਾਣਾ ਹੈਗਾ, ਤੁਸੀਂ
चाहे कोई इलैक्ट्रीशियन हैगा जी, चाहे इनके कोई गैस का मकैनिक हैगा, जिहड़ी भी मर्जी जॉब हैगी, जिधर भी बच्चे का कोई मन करता हैगा, इन मुल्कां विच जिहड़ी डिग्निटी ऑफ लेबर हैगी आ इन लोगों ने सानू सिखाली है। बिल्कुल, सानू उत्थे नहीं डिग्निटी ऑफ लेबर सानू उत्थे कोई सिखाली नहीं है किसी ने। सानू उत्थे ये कहंदे ले वी नहीं, आह काम तो फलाने करते होंगे, फलाना धमकाना काम तो आह करते होंगे जी, इत्थे आ के ਕਿਹੜੇ ਕੰਮ ਨੇ ਇੱਥੇ ਕੀਤੇ ਹੈਗੇ। ਬਿਲਕੁਲ, ਜੇ ਯਾਨੀ ਕਿ ਮੈਂ ਜਾਤਾਂ ਪਤਾਂ ਦੀ ਵੀ ਗੱਲ ਕਰਾਂ ਤਾਂ ਜੱਟਾਂ ਦੇ ਮੁੰਡੇ ਯਾਨੀ ਕਿਹੜਾ ਹੈਗਾ ਤਿਖਾਣਾ ਕੰਮ ਕਰ ਰਹੇ ਹੈਗੇ। ਬਿਲਕੁਲ, ਤਿਖਾਣਾ ਦੇ ਮੁੰਡੇ ਯਾਨੀ ਕਿ ਜੱਟਾਂ ਵਾਲਾ ਕੰਮ ਕਰ ਰਹੇ ਹੈਗੇ। ਬਿਲਕੁਲ, ਯਾਨੀ ਕਿ ਇਹਦੇ ਵਿੱਚ ਜਾਤਾਂ ਪਾਤਾਂ ਦਾ ਕੋਈ ਰੌਲਾ ਹੀ ਨਹੀਂ ਪਿਆ ਹੈਗਾ। ਅਸੀਂ ਇੱਥੇ ਯਾਨੀ ਕਿ ਝਾੜੂ ਮਾਰਨ ਦਾ ਵੀ ਕੰਮ ਕਰਦੇ ਹੈਗੇ, ਟੋਲਸ ਕਲੀਨਰ ਦਾ ਵੀ ਕੰਮ ਕਰਦੇ ਹੈਗੇ ਜੀ। ਇੱਥੇ ਯਾਨੀ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਜਿਹੜੀ ਸਾਡੇ ਦਿਮਾਗ ਵਿੱਚ ਕਦੀ ਗੱਲ ਨਹੀਂ ਆਉਂਦੀ ਹੈਗੀ ਵੀ ਇਹ ਕੰਮ ਘਟੀਆ ਹੈਗਾ ਜਾਂ ਇਹ ਕੰਮ ਵਧੀਆ ਹੈਗਾ। ਵਧੀਆ ਹੈਗਾ, ਜਿਹੜੀ ਡਿਗਨਿਟੀ ਆਫ ਲੇਬਰ ਹੈਗੀ ਆ, ਜੇ ਸਭ ਤੋਂ ਵੱਡੀ ਦੇਣ ਸਾਡੇ ਲੋਕਾਂ ਨੂੰ ਦਿੱਤੀ ਹੈ ਕਿਸੇ ਨੇ, ਤਾਂ ਮੈਂ ਸਮਝਦਾ ਵੀ ਇਸ ਮੁਲਕ ਨੇ ਸਾਨੂੰ ਦਿੱਤੀ ਹੈਗੀ ਲੈਵ ਡਿਗਨਿਟੀ ਆਫ ਲੇਬਰ ਜਿਹੜੀ ਹੈਗੀ ਆ, ਉਹ ਹਰ ਇੱਕ ਕੰਮ ਵਿੱਚ ਯਾਨੀ ਕਿ ਡਿਗਨਿਟੀ ਹੈ, ਹਰ ਕੋਈ ਵੀ ਕੰਮ ਯਾਨੀ ਕਿ ਮਾੜਾ ਨਹੀਂ ਹੈ, ਇਹ ਤੁਹਾਡੀ ਸੋਚਣੀ ਮਾੜੀ ਹੈ ਜੀ। ਇੱਦਾਂ ਹੀ ਯਾਨੀ ਕਿਹੜਾ ਪ੍ਰੋਫੈਸ਼ਨ ਦੀ ਵੀ ਯਾਨੀ ਕਿਹੜੀ ਗੱਲ ਹੈਗੀ ਆ, ਜਿੱਧਰਲੇ ਪਾਸੇ ਬੱਚੇ ਦਾ ਮਨ ਹੈਗਾ ਜੀ, ਉਹ ਉਹਨੂੰ ਕਰਨ ਦਿਓ। ਜੇ ਤੁਸੀਂ ਉਹਨੂੰ ਉਹ ਨਹੀਂ ਕਰਨ ਦੇ ਰਹੇ ਹੈਗੇ, ਤਾਂ ਮੈਂ ਸਮਝਦਾ ਵੀ ਇਦੋਂ ਵੱਡਾ ਬੇਇਨਸਾਫੀ ਅਤੇ ਇਦੋਂ ਵੱਡੀ ਕਰੂਲਟੀ, ਇਦੋਂ ਵੱਡਾ ਅੱਤਿਆਚਾਰ ਤੁਸੀਂ ਹੋਰ ਕੋਈ ਨਹੀਂ ਕਰ ਰਹੇ। ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਮੈਨੂੰ ਯਾਦ ਆ ਪੰਜਾਬੀ ਦੀ ਇੱਕ ਬੜੀ ਮਸ਼ਹੂਰ ਲੇਖਿਕਾ ਹੋਈ ਆ ਦਲੀਪ ਕੌਰ ਟਿਵਾਣਾ। ਹਾਂਜੀ ਹਾਂਜੀ, ਉਹਨਾਂ ਦਾ ਜ਼ਿਕਰ ਉਹਨਾਂ ਨੇ ਇੱਕ ਵਾਰੀ ਕੀਤਾ ਸੀ। ਉਹ ਕਹਿੰਦੇ ਕਿ ਉਹ ਆਪਣੇ ਇੱਥੇ ਕਿਸੇ ਰਿਸ਼ਤੇਦਾਰਾਂ ਨੂੰ ਮਿਲਣ ਦੇ ਲਈ ਸਕੋਟਲੈਂਡ ਵਿੱਚ ਆਏ ਸੀ। ਹਾਂਜੀ, ਅਤੇ ਉਦੋਂ ਕਹਿੰਦੇ ਉਹ ਆਪਣੀ ਪੰਜਾਬੀ ਦੀ ਜਿਹੜੀ ਸੀਗੀ ਉਹ ਪੀ ਐੱਚ ਡੀ ਕਰ ਰਹੇ ਸੀ, ਅਤੇ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਸੀ ਉਹਨਾਂ ਦਾ ਕਮੈਂਟ ਇਹ ਸੀਗਾ ਵੀ ਜਿਹੜਾ ਬੰਦਾ ਹੁਸ਼ਿਆਰ ਹੁੰਦਾ ਬੱਚਾ ਪੜ੍ਹਨ ਨੂੰ, ਉਹ ਅੰਗਰੇਜ਼ੀ ਦੀ ਐੱਮ ਏ ਕਰਦਾ ਜਾਂ ਜਿਹੜਾ ਹੈਗਾ ਉਹ ਡਾਕਟਰੀ ਕਿਤੇ ਵੱਲ ਨੂੰ ਜਾਂਦਾ, ਜਿਹੜਾ ਥੋੜ੍ਹਾ ਜਿਹਾ ਉਹ ਤੋਂ ਘੱਟ ਹੁੰਦਾ ਉਹ ਇਕਨੋਮਿਕਸ ਵਗੈਰਾ ਪੜ੍ਹ ਲੈਂਦਾ। ਉਹ ਕਹਿੰਦਾ ਵੀ ਜਿਹਨੂੰ ਕੁਛ ਹੋਰ ਨਾ ਲੱਭੇ ਜਾਂ ਹੋਰ ਨਾ ਝੱਲੇ ਤਾਂ ਉਹ ਪੰਜਾਬੀ ਦੀ ਐੱਮ ਏ ਕਰ ਲੱਗ ਪੈਂਦਾ ਜਾਂ ਪੰਜਾਬੀ ਦੀ ਪੀ ਐੱਚ ਡੀ ਕਰ ਲੱਗ ਪੈਂਦਾ। ਸੋ ਇਸ ਕਹਿਣ ਵਾਲਾ ਇਹ ਤੁਹਾਡੇ ਨਾਲ ਇਹ ਇੰਸੀਡੈਂਟ ਸਾਂਝਾ ਕਰਨ ਦਾ ਮਤਲਬ ਇਹ ਆ ਕਿ ਸਾਡਾ ਜਿਹੜਾ ਆਪਣੀ ਭਾਸ਼ਾ ਦੇ ਪ੍ਰਤੀ ਵੀ ਜਿਹੜਾ ਹੈਗਾ ਉਹ ਐਟੀਚਿਊਡ ਇੱਦਾਂ ਦਾ ਹੈਗਾ ਕਿ ਅਸੀਂ ਆਪਣੀ ਭਾਸ਼ਾ ਦੇ ਵਿੱਚ ਪੜ੍ਹਨਾ, ਉਸ ਕਿੱਤੇ ਵਿੱਚ ਮਹਾਰਤ ਹਾਸਲ ਕਰਨੀ, ਸਾਹਿਤ ਦੇ ਵਿੱਚ ਮਹਾਰਤ ਹਾਸਲ ਕਰਨੀ, ਅਸੀਂ ਉਹਨੂੰ ਵੀ ਉਨਾ ਵਧੀਆ ਨਹੀਂ ਸਮਝਦੇ ਕੰਪੈਰੇਟਿਵਲੀ। ਅਗਰ ਦਲੀਪ ਕੌਰ ਟਿਵਾਣਾ ਉਸ ਵੇਲੇ ਉਸ ਪ੍ਰੈਸ਼ਰ ਦੇ ਅਧੀਨ ਆਪਣਾ ਜਿਹੜਾ ਹੈਗਾ ਚੋਜ਼ਨ ਜਿਹੜਾ ਜਿੱਥੇ ਉਹਦਾ ਮਨ ਸੀ ਉੱਧਰ ਨੂੰ ਨਾ ਤੁਰਦੀ, ਤਾਂ ਸ਼ਾਇਦ ਅੱਜ ਸਾਡੇ ਪੰਜਾਬੀ ਸਾਹਿਤ ਦੇ ਕੋਲ ਜਿਹੜੀ ਸੀਗੀ ਉਦਲੀ ਕੋਟਵਾਣਾ ਵਰਗੀ ਸਮਰੱਥ ਲੇਖਕ ਜਿਹੜੀ ਆ ਉਹ ਨਾ ਹੁੰਦੀ। ਸੋ ਇਹ ਜਿਹੜਾ ਹੈਗਾ ਉਹ ਬੜਾ ਜ਼ਰੂਰੀ ਹੈਗਾ। ਸੋ ਡਾਕਟਰ ਸਾਹਿਬ, ਜਦੋਂ ਅਸੀਂ ਜਿਹੜੀ ਤੁਸੀਂ ਕਰੀਅਰ ਐਡਵਾਈਸ ਦੀ ਗੱਲ ਕੀਤੀ ਹੈਗੀ ਆ, ਇਹ ਤਾਂ ਅਸੀਂ ਆਪਣੇ ਮੁਲਕਾਂ ਦੀ ਗੱਲ ਕੀਤੀ ਹੈਗੀ ਆ ਕਿ ਜਦੋਂ ਅਸੀਂ ਪੜ੍ਹ ਰਹੇ ਸੀ, ਅਸੀਂ ਕਾਲਜਾਂ ਦੇ ਵਿੱਚ ਸੀ, ਜਿਵੇਂ ਤੁਸੀਂ ਜ਼ਿਕਰ ਕੀਤਾ ਉਹੀ ਹੁੰਦਾ ਸੀ ਵੀ ਜੇ ਤਾਂ ਤੇਰੇ 80-90% ਨੰਬਰ ਆ ਗਏ ਤਾਂ ਤੂੰ ਮੈਡੀਕਲ ਰੱਖ ਲਾ ਜਾਂ ਨੋਨ ਮੈਡੀਕਲ ਰੱਖ ਲਾ ਜਾਂ ਇਕਨੋਮਿਕਸ ਰੱਖ ਲਾ, ਕੁਛ ਇੱਦਾਂ ਦਾ ਕਰ ਲਾ, ਜੇ ਥੋੜ੍ਹੇ ਜਿਹੇ ਘੱਟ ਆ ਗਏ ਤਾਂ ਤੂੰ BA ਕੋਈ BA ਕਰ ਲਾ ਜਾਂ ਕੋਈ ਮਾੜਾ ਮੋਟਾ ਇੱਦਾਂ ਦਾ ਕਰ ਲਾ। ਸੋ ਇਹਨਾਂ ਮੁਲਕਾਂ ਦੇ ਵਿੱਚ ਤਾਂ ਕੋਈ ਇੱਦਾਂ ਦੀ ਮੇਰੇ ਖਿਆਲ ਸਮੱਸਿਆ ਨਹੀਂ ਹੈਗੀ। ਸੋ ਜਿਹੜੀ ਕਰੀਅਰ ਐਡਵਾਈਸ ਹੈਗੀ ਆ, ਸੋ ਉਹ ਕਦੋਂ ਅਤੇ ਕਿਵੇਂ ਜਿਹੜੀ ਆ ਉਹ ਮਿਲ ਸਕਦੀ ਹੈਗੀ ਆ? ਔਰ ਜਿਹੜੇ ਮਾਂ ਬਾਪ ਹੈਗੇ ਆ, ਕਈ ਵਾਰੀ ਅਸੀਂ ਵੀ ਮਾਂ ਬਾਪ ਜਿਹੜੇ ਹੈਗੇ ਆ ਉਹ ਹਿੰਦੁਸਤਾਨ ਤੋਂ ਜਾਂ ਪਾਕਿਸਤਾਨ ਤੋਂ, ਬੰਗਲਾਦੇਸ਼ ਤੋਂ ਜਾਂ ਹੋਰਨਾਂ ਮੁਲਕਾਂ ਤੋਂ ਵੀ ਕਿਤੇ ਵੀ ਆਏ ਹੋ ਸਕਦੇ ਹਾਂ। ਕਈ ਵਾਰੀ ਸਾਡਾ ਆਪਣਾ ਜਾਤੀ ਤੌਰ 'ਤੇ ਇੱਥੇ ਦੇ ਐਜੂਕੇਸ਼ਨ ਸਿਸਟਮ ਬਾਰੇ ਬਹੁਤਾ ਅਨੁਭਵ ਨਹੀਂ ਹੁੰਦਾ। ਸੋ ਉਹ ਮਾਂ ਬਾਪ ਕਿੱਦਾਂ ਪਤਾ ਕਰਨ ਕਿ ਉਹ ਆਪਣੇ ਬੱਚਿਆਂ ਨੂੰ ਜਿਹੜਾ ਹੈਗਾ ਉਹ ਕਿੱਦਾਂ ਗਾਈਡ ਕਰ ਸਕਦੇ ਆ? ਇਹ ਵਧੀਆ ਗੱਲ ਕੀਤੀ ਹੈਗੀ, ਕਿਉਂਕਿ ਇੱਕ ਤਾਂ ਸਾਨੂੰ ਭੁਲੇਖਾ ਇਹ ਲਈ ਵੀ ਜਿਹੜਾ ਐਜੂਕੇਸ਼ਨ ਸਿਸਟਮ ਜੀ ਜਿੱਦਾਂ ਦਾ ਇੰਡੀਆ ਸੀ ਉੱਦਾਂ ਦਾ ਇੱਥੇ ਬਿਲਕੁਲ ਗਲਤ ਗੱਲ ਹੈ ਜੀ ਜਿਹੜਾ ਇੱਥੇ ਦਾ ਐਜੂਕੇਸ਼ਨ ਸਿਸਟਮ ਹੈਗਾ। ਬਿਲਕੁਲ, ਕਿਉਂਕਿ ਮੈਂ ਇੰਡੀਆ ਵਿੱਚ ਵੀ ਡਿਗਰੀ ਲੈਵਲ ਤੱਕ ਪੜ੍ਹਾਈ ਕਰਕੇ ਆਇਆ ਸੀ, ਇੱਥੇ ਵੀ ਜਿਹੜਾ ਹੈਗਾ ਡਾਕਟਰੇਟ ਲੈਵਲ ਤੱਕ ਪੜ੍ਹਾਈ ਕੀਤੀ ਹੈ ਅਤੇ ਅਜੇ ਵੀ ਸਕੂਲ ਦਾ ਗਵਰਨਰ ਹੈਗਾ ਜੀ, ਅਤੇ ਫਿਰ ਇੱਥੇ ਪੜ੍ਹਾਇਆ ਵੀ ਹੈ, ਯੂਨੀਵਰਸਿਟੀਆਂ ਵਿੱਚ 16 ਸਾਲ ਪੜ੍ਹਾਇਆ ਹੈਗਾ ਜੀ। ਇੱਥੇ ਦੀ ਜਿਹੜੀ ਕਿ ਐਜੂਕੇਸ਼ਨ ਸਿਸਟਮ ਜਿਹੜਾ ਹੈਗਾ ਇਸ ਟੋਟਲੀ ਡਿਫਰੈਂਟ ਜੀ ਜਿਹੜਾ ਸਾਡੇ ਸਿਸਟਮ ਹੈਗਾ। ਇੱਥੇ ਐਜੂਕੇਸ਼ਨ ਸਿਸਟਮ ਦਾ ਜਿਹੜਾ ਪੜ੍ਹਾਉਣ ਦਾ ਤਰੀਕਾ ਡਿਫਰੈਂਟ ਹੈਗਾ, ਇੱਥੇ ਜਾਣੀ ਕਿ ਇਹਨਾਂ ਦਾ ਜਿਹੜਾ ਉਹਨਾਂ ਨੂੰ ਗੱਲਬਾਤ ਕਰਨ ਦਾ ਅਤੇ ਇਹਨਾਂ ਦੇ ਸਿਲੇਬਸ ਵਗੈਰਾ ਜਿਹੜੇ ਹੈਗੇ ਆ ਉਹ ਵੀ ਜਿਹੜਾ ਤਰੀਕਾ ਹੈਗਾ ਬਿਲਕੁਲ ਡਿਫਰੈਂਟ ਹੈਗਾ ਜੀ। ਸੋ ਇੱਕ ਤਾਂ ਗੱਲ ਇਹ ਜਾਣੀ ਕਿ ਭੁਲੇਖਾ ਸਾਡੇ ਦਿਮਾਗ 'ਚੋਂ ਨਿਕਲ ਜਾਵੇ ਵੀ ਮੈਂ ਤਾਂ ਜਦੋਂ BA ਕਰਕੇ ਆਇਆ ਮੈਨੂੰ ਪਤਾ ਰਿਹਾ ਪੜ੍ਹਾਈ ਕੀ ਹੁੰਦੀ ਹੈਗੀ, ਬਿਲਕੁਲ ਤੁਹਾਨੂੰ ਨਹੀਂ ਬਿਲਕੁਲ ਨਹੀਂ ਪਤਾ ਹੈ, ਜਾਣੀ ਕਿ ਮੈਂ ਦਾਅਵੇ ਨਾਲ ਗੱਲ ਕਰਨੀ ਚਾਹੁੰਦਾ। ਇੱਥੇ ਦੇ ਸਿਸਟਮ ਨੂੰ ਜਾਣੀ ਕਿ ਜਾਣਨਾ ਬਹੁਤ ਜ਼ਰੂਰੀ ਹੈ, ਇੱਥੇ ਸਿਸਟਮ ਕਿੱਦਾਂ ਆਪਰੇਟ ਹੁੰਦਾ ਹੈਗਾ, ਇਹਨਾਂ ਨੇ ਜਿਹੜੀਆਂ ਪੇਰੈਂਟਸ ਈਵਨਿੰਗ ਵਗੈਰਾ ਹੁੰਦੀ, ਤੁਸੀਂ ਕਦੀ ਉੱਥੇ ਵੀ ਨਹੀਂ ਗਏ ਹੋਣੇ, ਉੱਥੇ ਪੇਰੈਂਟਸ ਈਵਨਿੰਗ 'ਤੇ ਜਾਣਾ ਬਹੁਤ ਜ਼ਰੂਰੀ ਹੈਗਾ। ਜਦੋਂ ਬੱਚੇ ਪ੍ਰਾਇਮਰੀ ਸਕੂਲ ਵਿੱਚ ਹੁੰਦੇ ਹੈਗੇ ਆ ਜਾਂ ਸੈਕੰਡਰੀ ਸਕੂਲ ਵਿੱਚ ਚਲੇ ਜਾਂਦੇ ਹੈਗੇ ਆ, ਜਿੱਥੇ ਵੀ ਯਾਨੀ ਕਿ ਪੇਰੈਂਟਸ ਈਵਨਿੰਗ ਹੁੰਦੀ ਹੈਗੀ ਆ ਉੱਥੇ ਜਾ ਕੇ ਬੱਚੇ ਦੇ
स्टडी बारे जरूर पता करो कि सब्जेक्ट ज्यादा चंगा लगता है, मैथ चंगा लगता है, इंग्लिश चंगी लगती, लिटरेचर चंगा लगता है, हिस्ट्री चंगी लगती, आर्ट चंगी लगते हैं, या ड्रामा चंगा लगता है, या फिजिकल ट्रेनिंग चंगी लगती हैगी, फुटबॉल जाने के खेलना चंगा लगता है, जाने के हॉकी खेलनी, जो भी क्रिकेट खेलनी चंगी लगती है, जिधरले पासे भी बच्चे का मन है वो अपने टीचर जाने की गलबात जरूर करो, फिर बच्चे के मन में भी टोन की कोशिश करो भी तेरा मन किधर ज्यादा करता है, भी तेरा मन की बनने करता है, की तेरा मन यानी कि फुटबॉल फुटबॉलर बनने जू कर दिल करता है, जू यानी कि है क्रिकेट खेलनी चाहना है, की तू करना चाहना है, बिल्कुल जन कि है तेरा नहीं दिल्ले पास एकेडमिक जो सबजैक्ट्स है उन्होंने वाल तेरा नहीं बहुत झुका है, तू यानी कि है कोई प्रैक्टिकल जड़िया गल है, जिदा भी मैं गैस बारे जानना चाहना है, ताकि मैं यही काम यानी कि शुरू कर सकता, बॉयलर किदा लाना है, बॉयलर में की नुक्स हो सकते हैं, तो यानी कि जान कि जहाँ मैं इलेक्ट्रीशियन बनना चाहना, जहाँ मैं ब्रिकलेयर बनना चाहना है, तेरे लोड्स ऑफ यानी कि प्रोफेशन है, हाँ जी प्रोफेशन है, तो अजक तो ब्यूटी यानी कि है पार्लर वगैरह बड़े खुल रहे हैं, सो मैं किसी चीज़ में भी नकार नहीं रहा है, मैं कह रहा है जिधरले पास भी बच्चे का इंट्रस्ट है उन्होंने इनकरेज करना चाहिए है, ना कि उन्होंने डिस्करेज करो, ये भी भुल जाओ वो यार तेरा चाचे का मुंडा देखता है कि डॉक्टर बन गया, तू यार नकमा ही निकला, तू तो कुछ नहीं करता, तू हाइटा इतने चढ़ ला पाया है, हाँ जी शायद जानि कि डॉक्टर बन गया होने पैसे ना कमा जिन्हें ब्रिकलेयर जिन कमा रहा है जी, एकदम जिस तक पैसे की गल हैगी, बिल्कुल सो इस करके जिधरले पास भी बच्चे का जे उधरले पास बच्चे का मन ही नहीं है, हाँ जी उन्होंने बदोगरी जी जो गल कराने है तो वह कभी भी खुश नहीं होगा अपने मन में, चाहे वो तो चार पैसे आने पर ही विल नैवर बी हैप्पी, यानी कि एक तो भी कभी माफ़ नहीं करूँगा, एक तो यह गल बहुत जरूरी है, सो इस करके स्कूल के टीचर नाल लेस करना बहुत ज़्यादा जरूरी है जी, तो उतों यानी कि बच्चों के जेडे किन्ने मार्क्स यानी आ रहे हैं वो हिसाब लैन के देखो, फिर यानी कि उन्होंने बच्चे पुछो लगे तेरा किधरले पास ज़्यादा मन है, उधरले पास ही उत्तर करियर गाइडेंस भी होंगी हैगी, जानि कि उन्होंने करियर गाइडेंस जरा गाइड करने वाला भी तू बच्चे का इधरले पास ज़्यादा झुका है, भी तू बाकी इधरले पास जाना तो तेरे काफ़ी हाई मार्क्स इधरले पास आ रहे, तेरा मन इधरले पास है जी, वो यानी कि गल जो डायलॉग रखना अपने बच्चे के नाल टीचर के नाल, तो यानी कि जो उत्तर कोई करियर गाइडेंस यानी कि हैगी दे रहा है, वोकेशन गाइडेंस दे रहा है, उन्होंने लेजन रखना तिना इन तिना बॉडीज़ का बहुत ज़्यादा जरूरी है, जिते थोड़ा लेजन टुट जाता है उत्थे तुसीं बच्चे का बहुत बड़ा नुकसान कर रहे, क्योंकि एट द एंड ऑफ द डे बच्चे ने यानी कि क्वालिफिकेशन लैनी हैगी, तो दूजा जन कि यह भी हैगा भी तुम दो ऑप्शन भी रख सकते हैं, जी हाँ फॉर एग्जाम्पल भी तेन तू कहने लगे मैं डॉक्टर बनना चाहना, लगे जे तेरे आहा उन्होंने रिक्वायरमेंट है यूनिवर्सिटी दी फलानी यूनिवर्सिटी की आह रिक्वायरमेंट आ जे ना है फॉर एग्जाम्पल पूरी तो फिर तू कि दोबारा रिपीट करना चाहना उस साल में, जन कि सैकंड ऑप्शन भी तेरे को है, जन कि यह भी जी गल हैगी कि बच्चे के मन में जन कि रहे भी हाँ मैं ये भी तैयार है, पर मन यानी कि उधरले पास जन कि लगा होना चाहिए, बिल्कुल दैन इट मेक्स जन कि मच मच डिफरेंस, जो तुम ये गल कर ला पे फलाने वो यानी कि फलाने धमकाने का इनके मुंडिया ने की किया है, यानी कि फलाने रिश्तेदार मुंडिया ने की किया, अपने बच्चे कभी कभी भी कंपेयर ना करो, अपने आप को कभी कंपेयर ना करो, हर एक बंदा जरा हर जानि कि जीव जरा इस धरती से पैदा होया वो यूनीक है, वो बेमिसाल है, वो स्पैशल है, सो इस करके यानी कि आप गल मैं याद आ गई, यानी कि वह जरा अपना जर्मन का यानी कि एक बहुत बड़ा साइकोलॉजिस्ट हुआ, उन्हें वो कहता भी बच्चे इन्ना कॉन्फिडेंस भरो यानी कि उन्होंने ये लगे आई कैन आई विल एंड आई एम, यानी कि ये तीन चीज़ें जी बहुत जरूरी है, मैं ये कर सकता है, सो इस करके उन्होंने कभी भी नकारने की कोशिश करो, वो अपनी थान है, बाकी अपनी थान हैगी, सो जिधर भी बच्चे का मन करता है उधरले पास ये प्रोफेसनल बंद रल के वी शुड एक्चुअली इनकरेज एंड वी कैन हैल्प दैट दैट चाइल्ड, हाँ जी डॉक्टर साहब जो तुम जिक्र किया जी सा इस देश की जी एजुकेशन सिस्टम हैगा पढ़ाने का ढंग हैगा वह बहुत ज़्यादा अलग है, मैं थोड़े नाल अपने दर्शकों के नाल भी यह जाति तजर्बा जोड़ा है साझा करना चाहना, जो मैं हिंदुस्तान तो इंडिया तो आया तो पढ़ते आए सी इतने आके कुछ हालात इदा के बने वो थोड़ा जहा गैप पै गया, पर जो माड़ी जी सुरत आई संभले तो फिर महसूस किया कि जी पढ़ाई है उन्होंने थोड़ा बहुत कंटिन्यू रखा जाए, साढ़े शहर का लोकल कॉलेज से मैं उत्थे गया तो उन्होंने मैनू असैस करने के लिए एक फोटो दिती, वो फोटो तो दरख्त सी बनया तो मैं कहते भी तू दरख्त ते निशानी ला तू अपने आपू कि महसूस करदा भी तू जड़ा ते बैठा
तू थोड़े जो उपर चढ़ गया, तू टाणिया ते बैठा जां तू दरख्त दे ऐन शिखर ते बैठा, ते मैनू समझ नहीं सी आ रही खुद नूं ते की पुछ की रहे मैनू ए, मैनू पुछ की रहे हैगे आ ते मैं किथे करां। तो फिर वो जिहड़ा इंडिया वाला हिसाब किताब से आले दुआले देखिया वे कि इन्हें कितने मेरे नाल दे ने कितने कलाया, इन्हें कितने कलाया निशान। हाँ जी। अच्छा जी, थोड़ी जी घूमण घेरी तो बाद मैं वह बचाले जे पाता, वह भी अंदाजे नाल ही नहीं वो बस देख के हुण पता ही नहीं सीगा इहनूं कित्थे लाया जावे जां मैनूं पुछिया की जा रहा जां मैनूं असैस किहड़ी गल कीता जा रहा। सो वह कहिंदा मतलब वह जिहड़ा बचाले लाउणा वी सी वह भी मेरे मन की दुचित्ती सी कि मैनूं पता ही नहीं सी मैं कित्थे आ। अच्छा जी, मैं वह लाया तो वह जिहड़ा उत्थे बंदा सीगा ट्यूटर सीगा वह सारा यह देख रहा सीगा। वो जदों मेरी बारी आई उन्होंने थोड़े नाल गलबात करनी हुंदी आ भई तुहानूं असैस करना हुंदा, वह मैनूं कहिंदा नवदीप तैनूं पता भई तैं यह बचाले क्यों लाया, तो मैं फिर हुण अपने सुभाअ करके चुप कर गया जब हुण मैनूं कोई है ही नहीं सी। सो मेरे कहना मतलब यह भी जिहड़े इन्हां दे टूल्स हैगे आ कि ये थानू किद्दां असैस करदे आ, थानू किद्दां समझदे आ तां कि थानू चंगी तरह गाइड कर सकण। बिल्कुल बिल्कुल। सो उन्हें फिर पहला तो पहली गल मैनू ये एक्सप्लेन की भी ये साडा तैनू ये सवाल पुछण दा की मतलब आ। सो मेरे लिए वह बड़ी वड्डी सिक्ख्या सीगी। सो जिहड़ा तुसीं गल कीती आ कि ये बहुत वड्डा जिहड़ा साडी पढ़ाई दे विच साडे देश दी पढ़ाई दे विच ते इत्थे दी पढ़ाई दे विच अंतर हैगा। सो दूसरा मैं ये भी महसूस करदा तुसीं भी इहदे बारे अपना विचार दिओ कि असीं जदों बच्चिआं नूं स्कूल भेजदे आ खास करके जिद्दां हुण मैं अपनी गल सांझी कीती आ कि जिन्हां दा इत्थे दी एजुकेशन सिस्टम दे नाल बहुता वाबस्ता नहीं सीगा, जिन्हां नूं उहदे उस एजुकेशन सिस्टम दे विच नहीं लंघे, इस गल ने मैनूं इह गल दा अहसास कराया कि एज ए पेरेंट मैनूं भी सीखण दी लोड़ आ। बिल्कुल बिल्कुल। सो साडे मेरा ख्याल जे असीं दर्शकां नाल इह गल सांझी करिए भई कल्ला बच्चे नूं भेजणा जां बच्चे दी यूनिफॉर्म उहदे नूं लै देणी जां उहनूं डिनर मनी दे देणी, ਇਹ ਸਾਡਾ ਮਾਪਿਆਂ ਦੇ ਤੌਰ 'ਤੇ ਸਿਰਫ ਇੰਨਾ ਹੀ ਫਰਜ਼ ਨਹੀਂ ਹੈਗਾ ਕਿ ਅਸੀਂ ਆਪਣੇ ਬੱਚਿਆਂ ਦੀ ਪੜ੍ਹਾਈ ਦੇ ਲਈ ਸਾਰਾ ਕੁਛ ਕਰ ਰਹੇ ਹਾਂ। ਦੇਖੋ ਤੁਸੀਂ ਇਸ ਗੱਲ ਨੂੰ ਕਿੱਦਾਂ ਮਹਿਸੂਸ ਕਰਦੇ ਹਾਂ ਕਿ ਆਪਣੇ ਆਪ ਨੂੰ ਸਿੱਖਿਅਤ ਜਿਹੜਾ ਮਾਂ ਬਾਪ ਨੂੰ ਕਰਨਾ? ਬਿਲਕੁਲ, ਜਿਹੜਾ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿਉਂਕਿ ਜਿੰਨੇ ਵੀ ਬੰਦੇ ਯਾਨੀ ਕਿ ਉੱਥੋਂ ਲੋਕ ਆਏ ਹੈਗੇ, ਚਾਹੇ ਕਿਸੇ ਨੇ ਉੱਥੋਂ ਪੀ ਐੱਚ ਡੀ ਕੀਤੀ ਹੈ ਚਾਹੇ ਐੱਮ ਏ ਕੀਤੀ ਹੈਗੀ ਜਾਂ ਬੀ ਏ ਕੀਤੀ ਹੈਗੀ ਆ, ਉਹਨਾਂ ਨੂੰ ਇੱਥੇ ਦਾ ਐਜੂਕੇਸ਼ਨ ਸਿਸਟਮ ਦਾ ਬਿਲਕੁਲ ਨਹੀਂ ਪਤਾ ਹੈ। ਹਾਂਜੀ, ਇੱਥੇ ਦਾ ਐਜੂਕੇਸ਼ਨ ਸਿਸਟਮ ਇੱਕ ਤਾਂ ਸਕੂਲ ਤੋਂ ਮੈਂ ਜਾਣ ਕੇ ਜੇ ਗੱਲ ਸ਼ੁਰੂ ਕਰਾਂ, ਈਵਨ ਨਰਸਰੀ ਤੋਂ ਵੀ ਗੱਲ ਸ਼ੁਰੂ ਕਰਾਂ ਜੀ, ਇਹਨਾਂ ਦਾ ਪੜ੍ਹਾਉਣ ਦਾ ਤਰੀਕਾ ਟੋਟਲੀ ਡਿਫਰੈਂਟ ਹੈਗਾ ਜੀ। ਇਹ ਬੱਚਿਆਂ ਨੂੰ ਖੇਡਾਂ ਵਿੱਚ ਯਾਨੀ ਕਿ ਸਭ ਕੁਛ ਸਿਖਾਲੀ ਜਾ ਰਿਹਾ ਹੈਗੇ, ਲੈਂਗੁਏਜ ਸਿਖਾ ਰਿਹਾ ਹੈਗੇ, ਗਿਣਤੀ ਵੀ ਸਿਖਾ ਰਿਹਾ ਹੈਗੇ ਜੀ, ਡਿਫਰੈਂਟ ਕਲਰ ਸਿਖਾ ਰਿਹਾ ਹੈਗੇ ਆ ਜੀ, ਅਤੇ ਸਾਡੇ ਸਰੀਰ ਦੇ ਅੰਗਾਂ ਬਾਰੇ ਵੀ ਯਾਨੀ ਕਿ ਜਿਹੜਾ ਹੈਗਾ ਗਾਣਿਆਂ ਵਿੱਚ ਯਾਨੀ ਕਿ ਤੁਹਾਨੂੰ ਸਾਰਾ ਕੁਛ ਸਮਝਾ ਰਿਹਾ ਹੈਗੇ ਜੀ। ਸਾਡੇ ਵਾਲਾ ਯਾਨੀ ਕਿ ਡੰਡਾ ਸਿਸਟਮ ਇੱਥੇ ਬਿਲਕੁਲ ਨਹੀਂ ਹੈ, ਅਤੇ ਉੱਥੇ ਖੈਰ ਇੰਡੀਆ ਵਿੱਚ ਵੀ ਹੁਣ ਕਹਿੰਦੇ ਘਟਿਆ ਹੈਗਾ ਜੀ, ਜਿਹੜਾ ਬੱਚਿਆਂ ਨੂੰ ਕੁੱਟਣ ਮਾਰਨ ਦਾ ਜਿਹੜਾ ਤਰੀਕਾ ਹੈਗਾ, ਸਾਡੇ ਕਈ ਬੰਦੇ ਉਹਨੂੰ ਜਸਟੀਫਾਈ ਕਰਦੇ, ਮੈਂ ਕਹਿੰਦਾ ਇਹ ਇੱਦੂ ਵੱਡੀ ਵਾਹੀਆਤ ਗੱਲ ਕੋਈ ਹੋਰ ਨਹੀਂ ਹੋ ਸਕਦੀ ਹੈ। ਬਿਲਕੁਲ, ਤੁਸੀਂ ਬੱਚੇ ਨੂੰ ਮਾਰਦੇ ਕੁੱਟਦੇ ਹੈਗੇ ਆ, ਉਹ ਤੁਹਾਨੂੰ ਕਦੀ ਮਾਫ਼ ਨਹੀਂ ਕਰੂਗਾ, ਵੱਡਾ ਹੋਵੇ ਤੁਹਾਨੂੰ ਕਦੀ ਮਾਫ਼ ਨਹੀਂ ਕਰੂਗਾ ਜੀ। ਸੋ ਇਸ ਕਰਕੇ ਨਾ ਤਾਂ ਉਹ ਬੱਚਾ ਠੀਠ ਬਣ ਜੂਗਾ, ਨਾ ਕਦੀ ਲਰਨ ਕਰੂਗਾ, ਐਂਡ ਹੀ ਵਿਲ ਲੀਵ, ਉਹ ਬਹਾਨਾ ਕੋਈ ਨਾ ਕੋਈ ਲੱਭੂਗਾ, ਉਹ ਕੰਮ ਨਹੀਂ ਚੱਲਦਾ। ਬਿਲਕੁਲ। ਦੂਸਰੀ ਯਾਨੀ ਕਿਹੜੀ ਗੱਲ, ਇਸ ਮੁਲਕ ਵਿੱਚ ਬੱਚਿਆਂ ਦੀ ਸਾਈਕੋਲੋਜੀ ਨੂੰ ਸਮਝ ਹੈ, ਜਿਹੜੀ ਕਿ ਅਸੀਂ ਪਿਛਲੇ ਹਫ਼ਤੇ ਤੁਹਾਡੇ ਨਾਲ ਗੱਲ ਸੀ ਕੀਤੀ ਜੀ, ਬੱਚਿਆਂ ਦੀ ਯਾਨੀ ਕਿ ਮਨੋਵਿਗਿਆਨਤਾ ਨੂੰ ਸਮਝਦੇ ਹੈਗੇ ਆ ਜੀ, ਉਸ ਹਿਸਾਬ ਨਾਲ ਕਿ ਉਹਨਾਂ ਨਾਲ ਇਹ ਡੀਲ ਕਰਦੇ ਹੈਗੇ ਆ ਜੀ। ਫਿਰ ਜਿਹੜੇ ਇੱਥੇ ਦੇ ਕਰੀਕੁਲਮ ਹੈਗਾ, ਜਿਹੜਾ ਨੈਸ਼ਨਲ ਕਰੀਕੁਲਮ ਹੈਗਾ, ਉਹ ਸਟੈਂਡਰਡਾਈਜ਼ ਕੀਤਾ ਹੈਗਾ ਇਹਨਾਂ ਨੇ ਜੀ, ਵੀ ਉਹਨਾਂ ਦੇ ਕੋਈ ਇਹਨਾਂ ਨੇ ਟਾਰਗੇਟਸ ਰੱਖੇ ਹੈਗੇ ਲੈ, ਵੀ ਇਹਨਾਂ ਟਾਰਗੇਟਸ ਦਾ ਕਿਹੜਾ ਹੈਗਾ ਉਹ ਸਕੂਲ ਜਿਹੜਾ ਹੋਣਾ ਚਾਹੀਦਾ, ਉੱਥੇ ਦੇ ਯਾਨੀ ਕਿ ਜਿਹੜੇ ਬੱਚੇ ਹੈਗੇ ਉਹਨਾਂ ਦੀ ਇੰਗਲਿਸ਼ ਦਾ ਯਾਨੀ ਕਿ ਸਟੈਂਡਰਡ ਹੋਣਾ ਚਾਹੀਦਾ, ਉਹਨਾਂ ਦਾ ਮੈਥ ਦਾ ਸਟੈਂਡਰਡ ਹੋਣਾ ਚਾਹੀਦਾ, ਉਹਨਾਂ ਦਾ ਸਾਇੰਸ ਸਬਜੈਕਟ ਦਾ ਸਟੈਂਡਰਡ ਹੋਣਾ ਚਾਹੀਦਾ, ਉਹਨਾਂ ਦਾ ਆਰਟਸ ਦਾ ਸਟੈਂਡਰਡ ਹੋਣਾ ਚਾਹੀਦਾ, ਅਤੇ ਉਹਨਾਂ ਦੀ ਇੰਸਪੈਕਸ਼ਨ ਵੀ ਹੁੰਦੀ ਹੈ ਜੀ, ਸਕੂਲਾਂ ਦੀ ਇੰਸਪੈਕਸ਼ਨ ਹੁੰਦੀ, ਚੈੱਕ ਕਰਨ ਦੇ ਲਈ ਵੀ ਸਕੂਲ ਕਿੱਥੇ ਹੈਗਾ, ਕਈ ਸਕੂਲ ਜਿਹੜੇ ਕਿ ਫੇਲਿੰਗ ਸਕੂਲ ਹੈਗੇ ਆ, ਕਈ ਸਕੂਲ ਆਊਟਸਟੈਂਡਿੰਗ ਹੈਗੇ, ਕਈ ਸਕੂਲ ਗੁੱਡ ਸਕੂਲ ਹੈਗੇ ਆ ਜੀ। ਸੋ ਜਦੋਂ ਤੁਸੀਂ ਆਪਣੇ ਬੱਚੇ ਦਾ ਸਕੂਲ ਜਾਣ ਕੇ ਲੱਭਦੇ ਹਾਂ ਜੀ, ਉਸ ਟਾਈਮ 'ਤੇ ਇਹ ਦੇਖੋ ਲੈ ਵੀ ਲੀਗ ਟੇਬਲ ਵਿੱਚ ਕਿੱਥੇ ਹੈਗਾ, ਵੀ ਇਹ ਸਕੂਲ ਕਿੰਨਾ ਕੁ ਜਿਹੜਾ ਹੈਗਾ ਗੁੱਡ ਸਕੂਲ ਵਿੱਚ ਹੈਗਾ, ਆਊਟਸਟੈਂਡਿੰਗ ਸਕੂਲ ਹੈਗਾ, ਜਿਹਨਾਂ ਕਿ ਫੇਲਿੰਗ ਸਕੂਲ ਤਾਂ ਨਹੀਂ ਹੈ ਜੀ, ਇਹ ਜਾਣਨਾ ਜਾਣ ਕੇ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਉੱਥੇ ਯਾਨੀ ਕਿ ਜਦੋਂ ਤੁਸੀਂ ਆਪਣੇ ਬੱਚੇ ਨੂੰ ਭੇਜਦੇ ਆ, ਉੱਥੇ ਦੇ ਟੀਚਰ ਨਾਲ, ਹੈੱਡ ਟੀਚਰ ਨਾਲ, ਡੈਪਟੀ ਹੈੱਡ ਟੀਚਰ ਨਾਲ, ਉਹਨਾਂ ਨਾਲ ਯਾਨੀ ਕਿ ਜ਼ਰੂਰ ਗੱਲ ਕਰੋ, ਈਵਨ ਯਾਨੀ ਕਿ ਗਵਰਨਰਸ ਨਾਲ ਵੀ ਗੱਲ ਕਰੋ, ਜੇ ਤੁਸੀਂ ਹੋ ਸਕੋ ਤਾਂ ਗਵਰਨਰ ਵੀ ਸਕੂਲ ਦੇ ਬਣੋ, ਉਹਦੇ ਨਾਲ ਤੁਹਾਨੂੰ ਐਜੂਕੇਸ਼ਨ ਸਿਸਟਮ ਦੀ ਯਾਨੀ ਕਿ ਸਮਝ ਲੱਗੂਗੀ ਵੀ ਇੱਥੇ ਐਜੂਕੇਸ਼ਨ ਸਿਸਟਮ ਆਪਰੇਟ ਕਿੱਦਾਂ ਕਰਦਾ ਹੈਗਾ। ਬਿਲਕੁਲ। ਅਤੇ ਮੈਂ ਯਾਨੀ ਕਿ ਕਿਉਂਕਿ ਗਵਰਨਰ ਵੀ ਬਹੁਤ ਦੇਰ ਦਾ ਹੈਗਾ, ਅਜੇ ਵੀ ਗਵਰਨਰ ਹੈਗਾ, ਅਤੇ ਨਾਲ ਯਾਨੀ ਕਿ ਕਿਉਂਕਿ ਇੱਥੇ ਦਾ ਐਜੂਕੇਸ਼ਨ ਸਿਸਟਮ ਜਿਹੜਾ ਸਾਰਿਆਂ ਨੂੰ ਮੈਂ ਚੰਗੀ ਤਰ੍ਹਾਂ ਸਮਝਦਾ, ਐਜੂਕੇਸ਼ਨ ਵਿੱਚ ਬਹੁਤ ਦੇਰ ਕੰਮ ਕੀਤਾ, ਫਿਰ ਪੜ੍ਹਾਇਆ ਵੀ, ਜਿਸ ਤਰ੍ਹਾਂ ਮੈਂ ਗੱਲ ਕੀਤੀ ਹੈ,
ਉਹਦੇ ਨਾਲ ਮੈਨੂੰ ਸਮਝ ਲੱਗੀ ਲੈ ਵੀ ਉਹ ਮੈਂ ਕੰਪੈਰੀਜ਼ਨ ਕਰ ਸਕਦਾ ਹੈਗਾ ਇੱਥੇ ਪੜ੍ਹਾਉਣ ਦਾ ਜਿਹੜਾ ਸਿਸਟਮ ਹੈਗਾ ਉਹ ਬੱਚੇ ਨੂੰ ਜਾਣੀ ਕਿ ਕੰਮ ਦਿੰਦੇ ਹੋਮਵਰਕ ਦਿੰਦੇ ਹੈਗੇ ਆ ਫਿਰ ਉਹਦੀ ਚੈਕਿੰਗ ਵੀ ਕਰਦੇ ਹੈ ਦੱਸਦੇ ਲੈ ਵੀ ਗਲਤੀਆਂ ਵੀ ਦੱਸਦੇ ਲੈ ਵੀ ਆਹ ਗਲਤੀਆਂ ਇਨਕੇ ਹੈਗੀਆਂ ਇਹਨੂੰ ਕਿੱਦਾਂ ਤੂੰ ਇੰਪਰੂਵ ਕਰਨਾ ਹੈਗਾ ਫਿਰ ਜਿਹੜਾ ਉਹਨਾਂ ਦੇ ਟੈਸਟ ਵੀ ਹੁੰਦੇ ਹੈਗੇ ਰਿਟਨ ਟੈਸਟ ਜਾਣੀ ਹੁੰਦੇ ਹੈਗੇ ਆ ਓਰਲ ਟੈਸਟ ਵੀ ਜਾਣੀ ਹੁੰਦੇ ਹੈਗੇ ਆ ਉੱਥੇ ਬੱਚੇ ਬਾਰੇ ਪੂਰੀ ਅਸੈਸਮੈਂਟ ਕਰਦੇ ਉਹਨਾਂ ਦੇ ਟੀਚਰਸ ਨੂੰ ਅਸੈਸਮੈਂਟ ਜਾਣੀ ਬੱਚੇ ਦੀ ਲਿਖਣੀ ਪੈਂਦੀ ਹੈਗੀ ਅਤੇ ਓਵਰਆਲ ਬਿਹੇਵੀਅਰ ਵੀ ਉਹ ਦੇਖਦੇ ਹੈਗੇ ਨੇ ਵੀ ਕੋਨਸਨਟਰੇਟ ਕਿੱਦਾਂ ਕਰਦਾ ਹੈਗਾ ਜਾਂ ਕੋਨਸਨਟਰੇਟ ਨਹੀਂ ਕਰ ਰਿਹਾ ਹੈਗਾ ਉਸ ਆਪਣੇ ਟੀਚਰ ਨਾਲ ਲੇਜ਼ ਕਰਕੇ ਤੁਸੀਂ ਆਪਣੇ ਬੱਚੇ ਦੀ ਬਹੁਤ ਵੱਡੀ ਜਾਣੀ ਕਿ ਹੈਲਪ ਕਰ ਸਕਦੇ ਹੈਗੇ ਜਾਂ ਤੁਸੀਂ ਇਹ ਵੀ ਪੁੱਛ ਸਕਦੇ ਹੈਗੇ ਲੈ ਦੱਸੋ ਅਸੀਂ ਕਿੱਦਾਂ ਹੈਲਪ ਕਰ ਸਕਦੇ ਕਿ ਇਹਨੂੰ ਐਕਸਟਰਾ ਟਿਊਸ਼ਨ ਅਸੀਂ ਦਵਾ ਦਈਏ ਜਾਂ ਕੀ ਹੈਗਾ ਹੈਵ ਅ ਲੇਜ਼ਨ ਵਿਦ ਅ ਟੀਚਰ ਦਿਸ ਇਜ਼ ਵੈਰੀ ਇੰਪੋਰਟੈਂਟ ਦੈਟਸ ਵਨ ਥਿੰਗ ਦ ਸੈਕੰਡ ਜੇ ਜਾਣੀ ਕਿ ਤੁਹਾਨੂੰ ਕੋਈ ਚਿੱਠੀ ਪੱਤਰ ਜਾਣੀ ਕਿ ਪਾਉਂਦੇ ਹੈਗੇ ਆ ਉਹਦਾ ਵੀ ਪੂਰਾ ਨੋਟਸ ਲਵੋ ਆਪ ਜਾਣੀ ਕਿਹੜਾ ਹੈਗਾ ਪੇਰੈਂਟਸ ਈਵਿੰਗ 'ਤੇ ਜਾ ਕੇ ਬੱਚੇ ਦੀ ਪੂਰੀ ਅਸੈਸਮੈਂਟ ਜਿਹੜੀ ਉਹਨਾਂ ਦੀ ਹੁੰਦੀ ਹੈਗੀ ਆ ਉਹਦੇ ਬਾਰੇ ਪਤਾ ਲਵੇ ਕਿੱਥੇ ਘਾਟਾ ਰਹਿ ਗਈ ਅਤੇ ਕਿੱਥੇ ਜਾਣੀ ਕਿ ਤੁਸੀਂ ਹੈਲਪ ਕਰ ਸਕਦੇ ਇਹ ਗੱਲ ਜਿਹੜੀ ਹੈਗੀ ਆ ਮੈਂ ਸਮਝਦਾ ਬਹੁਤ ਜ਼ਰੂਰੀ ਹੈ ਜਦੋਂ ਬੱਚਾ ਸੈਕੰਡਰੀ ਸਕੂਲ ਵਿੱਚ ਜਾਂਦਾ ਹੈਗਾ ਉਦੋਂ ਵੀ ਇਹ ਸਿਲਸਿਲਾ ਜਾਣੀ ਕਿ ਚੱਲਦਾ ਰਹਿੰਦਾ ਹੈਗਾ ਉਦੋਂ ਵੀ ਜਾਣੀ ਕਿ ਜਿਹੜੇ ਸਬਜੈਕਟ ਵਿੱਚ ਉਹਦਾ ਇੰਟਰਸਟ ਹੈਗਾ ਉਧਰਲੇ ਪਾਸੇ ਉਹਨੂੰ ਕੋਨਸਨਟਰੇਟ ਕਰਨ ਦਿਓ ਅਤੇ ਜਦੋਂ ਬੱਚਾ ਜਾਣੀ ਕਿ ਯੂਨੀਵਰਸਿਟੀ ਚਲ ਜਾਂਦਾ ਹੈਗਾ ਉੱਥੇ ਦੀ ਵੀ ਐਜੂਕੇਸ਼ਨ ਟੋਟਲੀ ਡਿਫਰੈਂਟ ਹੈਗੀ ਆ ਉੱਥੇ ਅਸਾਈਨਮੈਂਟ ਜਾਣੀ ਕਿਹੜੀਆਂ ਕਰਨੀਆਂ ਪੈਂਦੀਆਂ ਅਸਾਈਨਮੈਂਟ ਦਾ ਕਈ ਲਫ਼ਜ਼ ਵੀ ਨਹੀਂ ਸੁਣਿਆ ਹੁੰਦਾ ਹੈਗਾ ਉੱਥੇ ਸਾਨੂੰ ਕਿਸੇ ਨੇ ਦੱਸਿਆ ਨਹੀਂ ਅਸਾਈਨਮੈਂਟ ਕੀ ਹੁੰਦੀ ਹੈਗੀ ਜੀ ਉਹ ਐਸੇ ਜਾਣੀ ਕਿ ਲਿਖਣੇ ਪੈਂਦੇ ਹੈ ਤੁਹਾਨੂੰ ਡਿਫਰੈਂਟ ਡਿਫਰੈਂਟ ਸਬਜੈਕਟਸ 'ਤੇ ਬਹੁਤ ਸਾਰੀਆਂ ਕਿਤਾਬਾਂ ਪੜ੍ਹਨੀਆਂ ਪੈਂਦੀਆਂ ਹੈਗੀਆਂ ਉਹਦੇ ਵਿੱਚ ਫਾਰ ਐਂਡ ਅਗੇਂਸਟ ਆਰਗੂਮੈਂਟਸ ਜਾਣੀ ਕਿ ਦੇਣੇ ਪੈਂਦੇ ਹੈਗੇ ਆ ਅਤੇ ਤੁਹਾਨੂੰ ਆਪਣਾ ਕੰਕਲੂਜਨ ਦੇਣਾ ਪੈਂਦਾ ਅਤੇ ਨਾਲੇ ਤੁਹਾਨੂੰ ਐਵੀਡੈਂਸ ਦੇਣੇ ਪੈਂਦੇ ਹੈਗੇ ਆ ਜਿਹੜੀਆਂ ਕਿਤਾਬਾਂ ਵਿੱਚੋਂ ਰੈਫਰੈਂਸ ਦੇ ਕੇ ਉਹਨੂੰ ਰੈਫਰੈਂਸ ਕਿੱਦਾਂ ਦੇਣਾ ਹੈਗਾ ਉਹ ਵੀ ਤੁਹਾਨੂੰ ਸਿਖਾਉਂਦੇ ਹੈਗੇ ਆ ਸੋ ਇਟਸ ਅ ਟੋਟਲੀ ਡਿਫਰੈਂਟ ਸੋਰਟ ਆਫ ਐਜੂਕੇਸ਼ਨ ਜੀ ਅਤੇ ਉਸ ਤੋਂ ਬਾਅਦ ਬਹੁਤ ਘੱਟ ਜਾਣੀ ਕਿ ਇਹੋ ਜਿਹਾ ਜਿਹੜੇ ਹੈਗੇ ਆ ਯੂਨੀਵਰਸਿਟੀ ਲੈਵਲ ਤੱਕ ਇਹੋ ਜਿਹਾ ਜਾਣੀ ਕਿ ਕੋਰਸ ਹੈ ਜਿੱਥੇ ਜਾਣੀ ਕਿ ਤੁਹਾਨੂੰ ਐਟ ਦੀ ਐਂਡ ਆਫ ਦੀ ਕੋਰਸ 'ਤੇ ਜਾਣੀ ਕਿ ਤੁਹਾਡਾ ਜਿਹੜਾ ਹੈਗਾ ਐਗਜ਼ਾਮ ਵੀ ਲੈਂਦੇ ਹੈਗੇ ਜੀ ਨਹੀਂ ਤਾਂ ਉਹ ਅਸਾਈਨਮੈਂਟ ਟਾਈਮ ਦੇ ਹਿਸਾਬ ਨਾਲ ਹੀ ਤੁਹਾਡੀ ਪੂਰੀ ਅਸੈਸਮੈਂਟ ਕਰਦੇ ਹੈਗੇ ਜੀ ਉਹ ਜਾਣੀ ਕਿ ਅਸੈਸਮੈਂਟ ਤੋਂ ਤੁਸੀਂ ਪਾਸ ਜਾਣੀ ਕਿ ਜਾਂ ਫੇਲ ਹੁੰਦੇ ਹਾਂਜੀ ਹਾਂ ਨਹੀਂ ਨਹੀਂ ਕੋਈ ਨਹੀਂ ਤੁਸੀਂ ਭਰੋ ਕਈ ਵਾਰੀ ਸਟੂਡੀਓ ਦੇ ਵਿੱਚ ਥੋੜ੍ਹੀ ਜਿਹੀ ਗਰਮੀ ਹੋਣ ਕਰਕੇ ਸਾਹ ਜਿਹੜਾ ਹੈਗਾ ਉਹ ਖੁਸ਼ਕ ਹੋ ਜਾਂਦਾ ਥੈਂਕ ਯੂ ਡਾਕਟਰ ਸਾਹਿਬ ਇੱਕ ਕਈ ਵਾਰੀ ਜਿਹੜੇ ਮਾਂ ਬਾਪ ਆ ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਆ ਸਾਂਝ ਹੁੰਦੀ ਰਹਿੰਦੀ ਆ ਵਿਚਾਰ ਵਟਾਂਦਰਾ ਹੁੰਦਾ ਰਹਿੰਦਾ ਉਹਦੇ ਵਿੱਚ ਕਈ ਵਾਰੀ ਮਾਪੇ ਬਹੁਤ ਮਹਿਸੂਸ ਕਰਦੇ ਆ ਅਸੀਂ ਜੀ ਬੱਚਿਆਂ ਨੂੰ ਪੁੱਛਦੇ ਹਾਂ ਬੱਚੇ ਕਹਿੰਦੇ ਸਾਨੂੰ ਤਾਂ ਪਤਾ ਨਹੀਂ ਅਸੀਂ ਕੀ ਕਰਨਾ ਉਹ ਮੋਢੇ ਚੁੱਕ ਦਿੰਦੇ ਆ ਅਤੇ ਉਹਦੇ ਵਿੱਚ ਉਸ ਸਥਿਤੀ ਦੇ ਵਿੱਚ ਜਿਹੜੇ ਮਾਂ ਬਾਪ ਆ ਉਹ ਕੀ ਕਰਨ ਉਹ ਬੱਚੇ ਨੂੰ ਕਿੱਦਾਂ ਉਹਦਾ ਥੋੜ੍ਹਾ ਬਹੁਤਾ ਸਮਝਣ ਦੀ ਕੋਸ਼ਿਸ਼ ਕਰ ਸਕਦੇ ਆ ਕਿ ਉਹਨਾਂ ਦੇ ਬੱਚੇ ਦਾ ਜਿਹੜਾ ਝੁਕਾਅ ਆ ਉਹ ਕਿੱਧਰ ਨੂੰ ਆ ਕਰਕੇ ਜਦੋਂ ਬੱਚਾ ਕਹਿੰਦਾ ਮੈਨੂੰ ਨਹੀਂ ਪਤਾ ਮੈਨੂੰ ਜਿਹੜਾ ਹੈਗਾ ਹਿਸਾਬ ਆ ਉਹ ਚੰਗਾ ਲੱਗਦਾ ਮੈਨੂੰ ਨਹੀਂ ਪਤਾ ਕਿ ਸਾਇੰਸ ਚੰਗੀ ਲੱਗਦੀ ਆ ਮੈਨੂੰ ਨਹੀਂ ਪਤਾ ਕਿ ਮੈਨੂੰ ਖੇਡਣਾ ਚੰਗਾ ਲੱਗਦਾ ਮੇਰਾ ਤਾਂ ਕੋਈ ਇੰਟਰਸਟ ਨਹੀਂ ਹੈ ਕਈ ਵਾਰੀ ਬੱਚੇ ਇੱਦਾਂ ਦੀ ਗੱਲ ਵੀ ਜਿਹੜੀ ਹੈਗੀ ਕਰਦੇ ਆ ਜਿਹੜਾ ਕਿ ਅਕਸਰ ਸੁਣਨ ਨੂੰ ਮਿਲਦਾ ਦੇਖੋ ਸੋ ਉਸ ਸਥਿਤੀ ਦੇ ਵਿੱਚ ਜਿਹੜੇ ਮਾਂ ਬਾਪ ਆ ਉਹ ਸਹਾਇਤਾ ਲਈ ਕਿੱਥੇ ਜਾਣ ਜਿਹੜੀ ਇਹੋ ਜਿਹੀ ਗੱਲ ਹੈ ਨਾ ਜੀ ਉੱਥੇ ਵੀ ਮੈਂ ਸਮਝ ਲਿਆ ਵੀ ਟੀਚਰ ਨਾਲ ਗੱਲ ਕਰਨੀ ਬਹੁਤ ਜ਼ਰੂਰੀ ਹੈ ਜ਼ਰੂਰੀ ਆ ਹਾਂ ਠੀਕ ਆ ਟੀਚਰ ਨਾਲ ਜਾਣੀ ਕਿ ਗੱਲ ਕਰਕੇ ਟੀਚਰ ਜਿਹੜਾ ਹੈਗਾ ਆਪਣੇ ਉਸ ਬੱਚੇ ਨਾਲ ਵੀ ਗੱਲ ਕਰ ਸਕਦਾ ਹੈਗਾ ਜੀ ਅਤੇ ਉਹਨੂੰ ਉਹਦੀ ਪਰਫੋਰਮੈਂਸ ਤੋਂ ਪਤਾ ਲੱਗਦਾ ਹੈਗਾ ਜੀ ਵੀ ਕਿੱਧਰਲੇ ਪਾਸੇ ਕਿਹੜੇ ਸਬਜੈਕਟ ਵਿੱਚ ਉਹਦੀ ਪਰਫੋਰਮੈਂਸ ਜਾਣੀ ਕਿ ਜਾ ਚੰਗੀ ਹੈ ਅਤੇ ਜੇ ਜ਼ਰੂਰਤ ਹੋਵੇ ਹਾਂਜੀ ਤਾਂ ਈਵਨ ਜਿਹੜਾ ਉਹ ਟੀਚਰ ਨੂੰ ਪੁੱਛ ਕੇ ਵੀ ਤੁਸੀਂ ਸਾਨੂੰ ਕੋਈ ਹੋਰ ਦੱਸ ਸਕਦੇ ਜਿਹਦੇ ਕੋਲ ਅਸੀਂ ਜਾ ਸਕੀਏ ਪ੍ਰੋਫੈਸ਼ਨਲ ਗਾਈਡੈਂਸ ਵਾਲਾ ਕੋਈ ਬੰਦਾ ਹੈਗਾ ਤੁਹਾਡੇ ਸਕੂਲ ਵਿੱਚ ਹੈਗਾ ਜੀ ਜਾਣੀ ਕਿ ਜਾਂ ਕੋਈ ਬਾਹਰ ਹੈਗਾ ਜੀ ਜਿੱਥੋਂ ਅਸੀਂ ਹੈਲਪ ਲੈ ਸਕੀਏ ਹਾਂਜੀ ਸੋ ਦੈਟ ਕੈਨ ਐਕਚੁਅਲੀ ਹੈਲਪ ਦੈਮ ਯੈਸ ਯਾ ਸੋ ਇੱਦਾਂ ਦੀਆਂ ਪਿਆਰੇ ਦਰਸ਼ਕੋ ਬਹੁਤ ਸਾਰੀਆਂ ਔਰਗਨਾਈਜੇਸ਼ਨਸ ਜਿਹੜੀਆਂ ਹੈਗੀਆਂ ਉਹ ਐਗਜ਼ਿਸਟ ਕਰਦੀਆਂ ਹੈਗੀਆਂ ਅੱਜ ਕੱਲ੍ਹ ਤਾਂ ਬਹੁਤ ਸਾਰੀਆਂ ਸਹੂਲਤਾਂ ਇੱਦਾਂ ਦੀਆਂ ਵੀ ਔਨਲਾਈਨ ਵੀ ਹੈਗੀਆਂ ਕਿ ਜਿਹੜੇ ਬੱਚਿਆਂ ਨੂੰ ਛੋਟੀਆਂ ਛੋਟੀਆਂ ਗੇਮਾਂ ਖਿਡਾਉਂਦੇ ਆ ਔਰ ਉਹ ਐਂਡ 'ਤੇ ਤੁਹਾਨੂੰ ਜਿਹੜਾ ਹੈਗਾ ਕੁਛ ਬੱਚੇ ਦੀ ਜਿਹੜੀ ਹੈਗੀ ਲੀਨਿੰਗ ਹੈਗੀ ਆ ਕਿੱਧਰ ਨੂੰ ਉਹ ਬੱਚੇ ਦਾ ਸੁਭਾਅ ਹੈਗਾ ਬੱਚਾ ਕਿਹੜੀਆਂ ਗੱਲਾਂ ਵੱਲ ਨੂੰ ਉਹ ਜਾ ਸਕਦਾ ਸੋ ਇੱਦਾਂ ਦਾ ਵੀ ਬਹੁਤ ਸਾਰਾ ਸਮਾਨ ਉਪਲਬਧ ਹੈਗਾ ਸੋ ਕਈ ਵਾਰੀ ਸਾਨੂੰ ਆਪਣੇ ਤੌਰ 'ਤੇ ਨਹੀਂ ਪਤਾ ਹੁੰਦਾ ਪਰ ਜਿੱਦਾਂ ਡਾਕਟਰ ਸਾਹਿਬ ਉਹਨਾਂ ਨੇ ਕਿਹਾ ਕਿ ਜਿਹੜੇ ਤੁਹਾਡੇ ਪ੍ਰੋਫੈਸ਼ਨਲ ਹੈਗੇ ਆ ਟੀਚਰ ਹੈਗੇ ਆ ਜਾਂ ਸਕੂਲ ਦੇ ਕਰੀਅਰ ਐਡਵਾਈਸ ਹੈਗੇ ਆ ਅਗਰ ਤੁਸੀਂ ਉਹਨਾਂ ਨਾਲ ਗੱਲ ਕਰਦੇ ਆ ਉਹਨਾਂ ਕੋਲ ਬਹੁਤ ਸਾਰੀ ਇਨਫੋਰਮੇਸ਼ਨ ਇੱਦਾਂ ਦੀ ਹੁੰਦੀ ਆ ਜਿਹੜੀ ਉਹ ਤੁਹਾਨੂੰ ਦੇ ਸਕਦੇ ਆ ਪਰ ਉਹਦੇ ਲਈ ਸਾਨੂੰ ਕਈ ਵਾਰੀ ਆਪ ਉੱਦਮ ਕਰਨਾ ਪੈਂਦਾ ਸਾਨੂੰ ਆਪ ਉੱਥੇ ਜਾ ਕੇ ਉਹਨਾਂ ਨਾਲ ਗੱਲਬਾਤ ਕਰਨੀ ਪੈਂਦੀ ਆ ਸੋ ਡਾਕਟਰ ਸਾਹਿਬ ਇਹਦੇ ਵਿੱਚ ਇੱਕ ਜਿਹੜੀ ਔਰਗਨਾਈਜੇਸ਼ਨ ਹੈਗੀ ਆ ਹਾਂਜੀ ਉਹਦਾ ਨਾਂ ਹੈਗਾ ਪ੍ਰਿੰਸਿਸ ਟਰੱਸਟ ਬਿਲਕੁਲ ਬਿਲਕੁਲ ਸੋ ਅੱਜ ਆਪਾਂ ਥੋੜ੍ਹੀ ਜਿਹੀ ਗੱਲ ਉਹਨਾਂ ਬਾਰੇ ਵੀ ਕਰਾਂਗੇ ਪ੍ਰਿੰਸਿਸ ਟਰੱਸਟ ਬਾਰੇ ਕਿ ਜੇ ਤੁਸੀਂ ਥੋੜ੍ਹੀ ਬਹੁਤੀ ਇਹਦੇ ਬਾਰੇ ਗੱਲ ਕਰਨੀ ਚਾਹੋ ਦੇਖੋ ਪ੍ਰਿੰਸਿਸ ਟਰੱਸਟ ਜਿਹੜਾ ਹੈਗਾ ਉਹ ਬਹੁਤ ਸਾਰੇ
ਕਰੀਅਰਸ ਜਿਹੜੇ ਹੈਗੇ ਆ ਉਹਨਾਂ ਵਿੱਚ ਬਹੁਤ ਸਾਰੀ ਹੈਲਪ ਕਰਦਾ ਹੈਗਾ। ਹਾਂਜੀ, ਬੱਚੇ ਨੇ ਕਿਧਰਲੇ ਪਾਸੇ ਯਾਨੀ ਕਿ ਜਾਣਾ ਹੈਗਾ ਜੀ, ਕੋਰਸਿਸ ਹੈਗੇ ਜਿਹੜੇ ਤੁਹਾਨੂੰ ਯਾਨੀ ਕਿ ਉਹ ਉਹਦੇ ਵਿੱਚ ਤੁਹਾਡੀ ਹੈਲਪ ਕਰਦਾ ਹੈਗਾ, ਤੁਹਾਨੂੰ ਫਾਈਨੈਂਸ਼ੀਅਲ ਹੈਲਪ ਵੀ ਕਰਦਾ ਹੈਗਾ ਜੀ। ਜੇ ਯਾਨੀ ਕਿ ਬੱਚੇ ਨੇ ਕਿਸੇ ਨੇ ਆਪਣੇ ਬਿਜ਼ਨਸ ਵਗੈਰਾ ਖੋਲ੍ਹਣਾ ਹੋਵੇ ਉਹਦੇ ਵਿੱਚ ਵੀ ਕਾਫੀ ਵੱਡੀ ਯਾਨੀ ਕਿ ਉਹ ਹੈਲਪ ਕਰਦੇ ਹੈਗੇ ਆ ਜੀ। ਜਿਹੜੀ ਯਾਨੀ ਕਿ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਵੀ ਤੁਹਾਨੂੰ ਉਹ ਕਈ ਤਰ੍ਹਾਂ ਦੇ ਕੋਰਸਿਸ ਕਰਾ ਕੇ ਜਿਹੜੀ ਕਿ ਮੈਂ ਸਮਝਦਾ ਵੀ ਇਹ ਬਹੁਤ ਜ਼ਿਆਦਾ ਜ਼ਰੂਰੀ ਗੱਲ ਹੈਗੀ ਪੇਰੈਂਟਸ ਦੇ ਲਈ। ਬੱਚੇ ਦਾ ਜਿਹਦੇ ਪਾਸੇ ਵੀ ਯਾਨੀ ਕਿ ਮਨ ਹੈਗਾ, ਜੇ ਉਹਨੂੰ ਕੋਈ ਚੰਗੀ ਜੋਬ ਮਿਲ ਗਈ ਹੈਗੀ ਆ, ਜਿੰਨੇ ਵੀ ਵੱਧ ਤੋਂ ਵੱਧ ਸਕਿੱਲਸ ਜਿੰਨੇ ਵੀ ਵੱਧ ਕੋਰਸ ਉਹ ਕਰ ਸਕਦਾ ਹੈਗਾ ਉਨੇ ਥੋੜ੍ਹੇ ਹੈ, ਕਿਉਂਕਿ ਜਿਹੜਾ ਅੱਜ ਕੱਲ੍ਹ ਜ਼ਮਾਨਾ ਯਾਨੀ ਕਿ ਆ ਰਿਹਾ ਹੈਗਾ ਉਹ ਅੱਜ ਜੋਬ ਹੈਗੀ ਕੱਲ੍ਹ ਨੂੰ ਯਾਨੀ ਕਿ ਸ਼ਾਇਦ ਉਹ ਜੋਬ ਨਾ ਹੋਵੇ। ਬਿਲਕੁਲ। ਸੋ ਇਸ ਕਰਕੇ ਜਿੰਨੀਆਂ ਤੁਹਾਡੇ ਤੋਂ ਮਲਟੀ ਸਕਿੱਲਸ ਯਾਨੀ ਕਿ ਹੋਣਗੀਆਂ ਉਨੇ ਤੁਹਾਡੇ ਚਾਂਸਿਸ ਜ਼ਿਆਦਾ ਹੈਗੇ ਇੰਪਲੋਇਮੈਂਟ ਦੇ। ਬਿਲਕੁਲ। ਇਹ ਜਿਹੜੀ ਪ੍ਰਿੰਸਿਸ ਟਰੱਸਟ ਹੈਗਾ, ਖਾਸ ਕਰਕੇ ਡਿਸਐਡਵਾਂਟੇਜ ਚਿਲਡਰਨ ਜਿਹਨਾਂ ਨੂੰ ਅਸੀਂ ਕਹਿੰਦੇ ਹੈਗੇ ਜੀ, ਜਿਹਨਾਂ ਨੂੰ ਅਸੀਂ BME ਕਮਿਊਨਿਟੀ ਵੀ ਕਈ ਵਾਰ ਕਹਿੰਦੇ ਹੈਗੇ, ਬਲੈਕ ਐਂਡ ਮਿਨੋਰਟੀ ਐਥਨਿਕ ਕਮਿਊਨਿਟੀ ਕਹਿੰਦੇ ਆ, ਜਿਹਦੇ ਵਿੱਚ ਆਪਣੇ ਏਸ਼ੀਅਨਸ ਵੀ ਆਉਂਦੇ ਆ, ਐਫਰੀਕਨ ਕੈਰੀਬੀਅਨ ਵੀ ਆਉਂਦੇ ਹੈਗੇ ਆ, ਡਿਸੇਬਲਡ ਲੋਕ ਵੀ ਆਉਂਦੇ ਹੈਗੇ ਆ। ਸੋ ਉਹਨਾਂ ਲੋਕਾਂ ਦੀ ਇਹ ਯਾਨੀ ਜਿਹੜਾ ਪ੍ਰਿੰਸਿਸ ਟਰੱਸਟ ਹੈਗਾ ਕਾਫੀ ਜ਼ਿਆਦਾ ਯਾਨੀ ਕਿ ਮਦਦ ਕਰਦਾ ਹੈਗਾ, ਉਹਨਾਂ ਨੂੰ ਗਾਈਡੈਂਸ ਵੀ ਦਿੰਦਾ ਹੈਗਾ, ਉਹਨਾਂ ਨੂੰ ਅਪ੍ਰੈਂਟਿਸਸ਼ਿਪ ਵੀ ਯਾਨੀ ਕਿਹੜਾ ਹੈਗਾ ਉੱਥੇ ਵੀ ਭੇਜਦਾ ਹੈਗਾ ਜੀ, ਅਪ੍ਰੈਂਟਿਸਸ਼ਿਪ 'ਤੇ ਭੇਜਦਾ ਹੈਗਾ, ਅਤੇ ਛੋਟੇ ਮੋਟੇ ਯਾਨੀ ਕਿ ਛੋਟੇ ਮੋਟੇ ਨਹੀਂ ਹੈ, ਉਹ ਪ੍ਰੋਪਰ ਯਾਨੀ ਕੋਰਸਿਸ ਵੀ ਕਰਾਉਂਦਾ, ਤੁਹਾਨੂੰ ਪਲੇਸਮੈਂਟਸ ਵੀ ਦਵਾਉਂਦੇ ਹੈਗੇ ਉਹ। ਹਾਂਜੀ, ਵੀ ਤੁਸੀਂ ਜਦੋਂ ਐਜ਼ ਏ ਪਲੇਸਮੈਂਟ ਲਈ ਜਾਂਦੇ ਹੈਗੇ ਆ, ਜਿਹੜਾ ਤੁਹਾਨੂੰ ਉੱਥੇ ਐਕਸਪੀਰੀਅੰਸ ਹੁੰਦਾ ਹੈਗਾ ਉਹ ਤੁਹਾਡੇ ਲਈ ਬਹੁਤ ਰੈਫਰੈਂਸ ਲਈ ਵੀ ਕੰਮ ਕਰਦਾ ਹੈਗਾ, ਤੁਹਾਨੂੰ ਵੱਡੀਆਂ ਜੋਬਾਂ ਲਈ ਵੀ ਯਾਨੀ ਕਿਹੜਾ ਹੈਗਾ ਫਿਊਚਰ ਦੇ ਵਿੱਚ ਉਹ ਕੰਮ ਦੇ ਸਕਦਾ ਹੈਗਾ। ਹਾਂਜੀ, ਸੋ ਉਹਦੇ ਲਈ ਮੈਂ ਸਾਡੇ ਪ੍ਰਿੰਸਿਸ ਟਰੱਸਟ ਲਈ ਜਿਹੜਾ ਕੰਟਰੈਕਟ ਯਾਨੀ ਕਿ ਜੇ ਤੁਸੀਂ ਕਿਸੇ ਨੇ ਕਰਨਾ ਹੋਵੇ ਤਾਂ ਉਹਨਾਂ ਨੂੰ ਜ਼ਰੂਰ ਕੰਟੈਕਟ ਕਰਨਾ ਚਾਹੀਦਾ, ਉਹ ਤੁਹਾਨੂੰ ਹੋਰ ਵੀ ਇਨਫੋਰਮੇਸ਼ਨ ਦੇ ਸਕਦੇ। ਮੇਰਾ ਖਿਆਲ ਉਹਨਾਂ ਨੰਬਰ 0800-842-842 ਸਮਥਿੰਗ ਮੇਰਾ ਇਹ ਨੰਬਰ ਹੈ, ਇੱਦਾਂ ਦਾ ਹੈਗਾ। ਹਾਂਜੀ, ਉਹ ਅਗਰ ਤੁਸੀਂ ਉਹਨਾਂ ਦਾ ਨੰਬਰ ਜਾਣਨਾ ਚਾਹੁੰਦੇ ਹਾਂ ਅਤੇ ਉਹ ਤੁਸੀਂ ਜਿਹੜਾ ਹੈਗਾ ਗੂਗਲ 'ਤੇ ਜਾਓ ਤਾਂ ਪ੍ਰਿੰਸਿਸ ਟਰੱਸਟ ਜਿਹੜਾ ਹੈਗਾ ਪਾਓ, ਅਤੇ ਉਹਨਾਂ ਦਾ ਜਿਹੜਾ ਹੈਗਾ ਸਾਰੀ ਡੀਟੇਲ, ਉਹਨਾਂ ਦੀ ਈਮੇਲ, ਉਹਨਾਂ ਦਾ ਐਡਰੈਸ, ਲੋਕਲ ਬ੍ਰਾਂਚਿਸ ਕਿੱਥੇ ਕਿੱਥੇ ਹੈਗੀਆਂ ਆ, ਕਿੱਥੇ ਕਿੱਥੇ ਉਹਨਾਂ ਦਾ ਆਫਿਸ ਹੈਗੇ ਆ, ਉਹ ਤੁਹਾਨੂੰ ਸਾਰੇ ਮਿਲ ਜਾਂਦੇ ਆ। ਡਾਕਟਰ ਸਾਹਿਬ, ਮੈਂ ਇਹਦੇ ਬਾਰੇ ਮਾੜਾ ਜਿਹਾ ਹੋਰ ਆਪਾਂ ਜਿਹੜਾ ਸ਼ੇਅਰ ਕਰ ਲਈਏ। ਇਹ ਪ੍ਰਿੰਸਿਸ ਟਰੱਸਟ ਜਿਹੜਾ ਹੈਗਾ ਇਹ 1976 ਦੇ ਵਿੱਚ ਜਿਹੜਾ ਰਾਣੀ ਦਾ ਵੱਡਾ ਮੁੰਡਾ ਹੈਗਾ ਪ੍ਰਿੰਸ ਚਾਰਲਸ, ਉਹਨੇ ਇਹ ਟਰੱਸਟ ਜਿਹੜਾ ਸੀਗਾ ਉਹ ਸ਼ੁਰੂ ਕੀਤਾ ਸੀਗਾ। ਆਲਮੋਸਟ 35-40 ਸਾਲ ਜਿਹੜੇ ਹੈਗੇ ਇਸ ਟਰੱਸਟ ਨੂੰ ਚੱਲਦਿਆਂ ਹੋ ਗਏ। ਸੋ ਇਹ ਕੋਈ ਨਵੀਂ ਗੱਲ ਨਹੀਂ ਹੈਗੀ ਇਹਦੇ ਵਿੱਚ। ਦੂਸਰੀ ਜਿਹੜੀ ਚੰਗੀ ਗੱਲ ਮੈਨੂੰ ਲੱਗੀ ਇਹਦੇ ਇਸ ਟਰੱਸਟ ਬਾਰੇ ਜਾਣ ਕੇ ਉਹ ਇਹ ਕਿ ਇਹਦੇ ਵਿੱਚ ਕਈ ਵਾਰੀ ਜਿਹਨਾਂ ਬੱਚਿਆਂ ਨੂੰ ਅਸੀਂ ਕਹਿ ਦਿੰਦੇ ਉਹ ਥੋੜ੍ਹੇ ਲੀਹੋਂ ਲੱਥ ਗਏ ਆ ਜਾਂ ਉਹ ਗਲਤ ਪਾਸੇ ਨੂੰ ਥੋੜ੍ਹਾ ਜਿਹਾ ਉਹਨਾਂ ਦਾ ਝੁਕਾਅ ਹੋ ਗਿਆ ਜਾਂ ਉਹ ਕਿਸੇ ਗਲਤ ਸੰਗਤ ਦੇ ਵਿੱਚ ਫਸ ਗਏ ਆ, ਇਹ ਟਰੱਸਟ ਉਹਨਾਂ ਬੱਚਿਆਂ ਲਈ ਬਹੁਤ ਖਾਸ ਕਰਕੇ ਮਦਦ ਕਰਦਾ ਤਾਂ ਕਿ ਉਹਨਾਂ ਨੂੰ ਉਹਨਾਂ ਦੀ ਜ਼ਿੰਦਗੀ ਜਿਹੜੀ ਆ ਉਹ ਵੇਸਟ ਨਾ ਹੋਵੇ, ਵਿਅਰਥ ਨਾ ਜਾਵੇ, ਉਹ ਮੁੜ ਕੇ ਆਪਣੀ ਜ਼ਿੰਦਗੀ ਨੂੰ ਜਿਹੜੇ ਹੈਗੇ ਆ ਉਹ ਲੀਹ 'ਤੇ ਪਾ ਸਕਣ। ਸੋ ਇਹਨਾਂ ਦੇ ਵਿੱਚ ਇਹ 11 ਤੋਂ ਲੈ ਕੇ 30 ਸਾਲ ਤੱਕ ਦੇ ਬੱਚਿਆਂ ਦਾ ਜਿਹੜਾ ਹੈਗਾ ਆ ਉਹ ਕਾਫੀ ਮਦਦ ਕਰਦੇ ਆ, ਜਿਵੇਂ ਡਾਕਟਰ ਸਾਹਿਬ ਉਹਨਾਂ ਨੇ ਕਿਹਾ ਕਿ ਉਹ ਬੱਚੇ ਦੇ ਨਾਲ ਕੰਮ ਕਰਕੇ, ਬੱਚੇ ਦੇ ਨਾਲ ਗੱਲਬਾਤ ਕਰਕੇ ਪਹਿਲਾਂ ਇਹ ਐਸਟੈਬਲਿਸ਼ ਕਰਦੇ ਆ, ਇਹ ਸਥਾਪਿਤ ਕਰਦੇ ਆ ਕਿ ਬੱਚਾ ਕੀ ਕਰਨਾ ਚਾਹੁੰਦਾ। ਜੇ ਉਹਨੂੰ ਨਹੀਂ ਪਤਾ, ਜਿਵੇਂ ਹੁਣੇ ਅਸੀਂ ਗੱਲ ਕਰਕੇ ਹਟੇ ਹਾਂ, ਤਾਂ ਫਿਰ ਉਹਨੂੰ ਕੁਛ ਉਹ ਸੁਝਾਅ ਵੀ ਦਿੰਦੇ ਹੈਗੇ ਆ। ਜਦੋਂ ਬੱਚੇ ਦਾ ਆਪਣਾ ਮਨ ਬਣ ਜਾਂਦਾ ਅਤੇ ਉਹ ਜਿਹੜਾ ਹੈਗਾ ਫਿਰ ਉਹਨੂੰ ਉਸ ਹਿਸਾਬ ਦੀ, ਜੇ ਉਹਨੂੰ ਕੋਰਸ ਕਰਨ ਦੀ ਲੋੜ ਆ ਤਾਂ ਉਹਨੂੰ ਉਹ ਟ੍ਰੇਨਿੰਗ ਦੇ ਦਿੰਦੇ ਆ। ਜੇ ਉਹ ਬੱਚੇ ਨੂੰ ਕਿਸੇ ਨੂੰ ਜੋਬ 'ਤੇ ਭੇਜਣਾ ਹੈਗਾ ਅਤੇ ਉਹਦੀ ਉਹ ਜੋਬ ਦਾ ਥੋੜ੍ਹਾ, ਜੋਬ ਤੋਂ ਮਤਲਬ ਇਹ ਆ ਕਿ ਅਪ੍ਰੈਂਟਿਸਸ਼ਿਪ ਜਿਹੜਾ ਹੈਗਾ ਉਹਨੂੰ ਸਿਖਲਾਈ ਵਾਲੀ ਜਿਹੜੀ ਜੋਬ ਹੈਗੀ ਆ ਉਹਦਾ ਉਹ ਅਰੇਂਜਮੈਂਟ ਕਰ ਦਿੰਦੇ ਆ। ਸੋ ਇਹਨਾਂ ਦੇ ਜਿਹੜੇ ਵੱਡੇ ਵੱਡੇ ਇੰਪਲੋਇਰ ਹੈਗੇ ਆ, ਜਿਵੇਂ ਵੱਡੀਆਂ ਬੈਂਕਾਂ ਹੈਗੀਆਂ ਜਾਂ ਹੋਰ ਜਿਹੜੀਆਂ ਨਾਮੀ ਗ੍ਰਾਮੀ ਜਿਹੜੇ ਅਦਾਰੇ ਹੈਗੇ ਆ ਜਿਹੜੇ ਜੋਬਾਂ ਦੇ ਸਕਦੇ, ਉਹਨਾਂ ਦੇ ਨਾਲ ਇਹ ਉਹਨਾਂ ਦੀ ਜਿਹੜੀ ਹੈਗੀ ਆ ਉਹ ਸੈਟਿੰਗ ਕਰਾ ਦਿੰਦੇ ਆ। ਸੋ ਇਹਨਾਂ ਦੇ ਆਪਣੇ ਅੰਕੜਿਆਂ ਦੇ ਮੁਤਾਬਕ ਹਰ 4 ਦੇ ਵਿੱਚੋਂ ਜਿਹੜਾ ਬੱਚੇ ਇਹਨਾਂ ਕੋਲ ਆਏ ਆ ਉਹਨਾਂ ਦੇ ਵਿੱਚੋਂ ਜਿਹੜੇ 3 ਬੱਚੇ ਆ ਉਹਨਾਂ ਨੇ ਮੁੜ ਕੇ ਆਪਣੇ ਆਪ ਨੂੰ ਉਹ ਲੀਹ 'ਤੇ ਲਿਆਂਦਾ। ਬਿਲਕੁਲ। ਉਹਨਾਂ ਨੇ ਨਵੇਂ ਜਿਹੜੇ ਹੈਗੇ ਆ ਉਹ ਕੋਰਸ ਕਰਕੇ ਜਾਂ ਨਵੇਂ ਜਿਹੜੇ ਹੈਗੇ ਕਰੀਅਰ ਹੈਗੇ ਆ ਉਹ ਚਾਲੂ ਕੀਤੇ ਹੈਗੇ ਆ। ਅੱਜ ਜਿਹੜਾ ਦੌਰ ਚੱਲ ਰਿਹਾ ਹੈਗਾ, ਕੁਛ ਸਮਾਂ ਪਹਿਲਾਂ ਕੋਈ ਇੱਦਾਂ ਦੀ ਸਥਿਤੀ ਹੁੰਦੀ ਸੀ ਕਿ ਅਗਰ ਤੁਸੀਂ ਬੈਂਕ ਦੇ ਵਿੱਚ ਜੋਬ ਕਰਨ ਲੱਗ ਪਏ ਆ ਜਾਂ ਤੁਸੀਂ NHS ਜੋਬ ਕਰਨ ਲੱਗ ਪਏ ਆ ਜਾਂ ਕਿਸੇ ਫਾਊਂਡਰੀ ਦੇ ਵਿੱਚ ਕੰਮ ਕਰਨ ਲੱਗ ਪਏ ਆ ਤਾਂ ਤੁਹਾਨੂੰ ਇਹ ਹੁੰਦਾ ਸੀਗਾ ਵੀ ਇਹ ਜਿਹੜੀ ਜੋਬ ਆ ਇਹ ਮੇਰੀ ਜ਼ਿੰਦਗੀ ਦੇ ਲਈ ਆ, ਜੋਬ ਫੋਰ ਲਾਈਫ, ਜੋਬ ਫੋਰ ਲਾਈਫ ਦਾ ਜਿਹੜਾ ਕੋਨਸੈਪਟ ਸੀਗਾ। ਅੱਜ ਬੱਚਿਆਂ 'ਤੇ ਇਸ ਗੱਲ ਦਾ ਵੀ ਪ੍ਰੈਸ਼ਰ ਹੈਗਾ ਕਿ ਉਹ ਜਿਹੜਾ ਕੋਨਸੈਪਟ ਜੋਬ ਫੋਰ ਲਾਈਫ ਹੈਗਾ ਵੀ ਸਾਰੀ ਉਮਰ ਲਈ ਜੋਬ ਆ ਉਹ ਜਾਂਦਾ ਲੱਗਾ। ਸੋ ਜਿਹੜੀ ਡਾਕਟਰ ਸਾਹਿਬ ਉਹਨਾਂ ਨੇ ਗੱਲ ਕੀਤੀ ਸੀਗੀ ਕਿ ਇਹ ਸਾਨੂੰ ਕੋਂਸਟੈਂਟਲੀ ਲਗਾਤਾਰ ਸਾਨੂੰ ਆਪਣੇ ਨਵੀਆਂ ਚੀਜ਼ਾਂ ਸਿੱਖਣ ਦੀ ਜ਼ਰੂਰਤ ਪੈਣੀ ਆ, ਕਿਉਂਕਿ ਸਾਨੂੰ ਇਹ ਨਹੀਂ ਪਤਾ
कि साढ़े बच्चे की जिंदगी दे विच उन्हां नूं कदों जिहड़ा उन्हां दा काम बंद हो जाए तो उन्हां नूं एक काम छड्ड के दूसरे काम वल जाना पवे। अगर वह अपने सारे ऑप्शन खुले रखते आ तो वह जिहड़ा हैगा इदां दी सिखलाई लेंदे रहिंदे लगातार अपने आप नूं अपडेट करते रहिंदे आ तो फिर उन्हां नूं वह मुश्किलां नहीं आउंदियां कि वह एक थां तों जां एक किते वलों हट के दूसरे किते वल जिहड़ा हैगा वह जा सकदे हैगे आ। सो उहदे विच कई बार बहुत सारे बच्चों यह बेसिक लोन भी देंगे जिम्मे जिक्र किया है कि वोदू लोन देंगे जोड़ा कि जो बच्चे का काम चलता आ तो वह फिर हौली हौली जोड़ा है वह काम करता। सो इन्ह की अगर तुम वैबसाइट पर जाओ तो थोड़ा बहुत सारी इनफॉर्मेशन जी है वह जी मिल जाऊगी और बहुत सारे बच्चों ने अपन स्टोरिया जीडिया है वह सीतियाँ जी वैबसाइट तो थानू मिल जानिया जिदे ते तुहानू तुसी बच्चा अपने आप पढ़े और उन्होंने थोड़ा जा उत्साह मिले करके कई बार बच्चा माँ बाप की गल उन्नी शायद नहीं सुनता जो तो प्रभावित नहीं होंदा जिन्ना कि वह आप पढ़ सुन के होंदा। डॉक्टर साहब मैनू जिहड़ा रिचर्ड ब्रैनसन हैगा वर्जन का मालक ओदी मैं एग्जाम्पल जिहड़ी हैगी अपने दर्शकों नाल सांझी करनी चाहूँगा कि वह कहिंदा भी मैं डिसलेक्सिक हैगा वह ते उहदे करके उहनूं स्कूल दे विचों ड्रॉप आउट करना पिया ते अज उह जिहड़ा हैगा एक बहुत बड़ा बिजनेस दे विच ना हैगा। सो जिथे हुण असीं गल शुरू कीती सी जरूरी नहीं है कि सिर्फ जिहड़ा अकादमिक हैगा सिर्फ पढ़ाई दे नाल ही जिंदगी दे विच कुछ अचीव किया जा सकता। सो साडा हर गजे मतलब यह नहीं है कि तुसी अपने बच्चे नूं इनकरेज ना करो ना जी ना पढ़ ते रिचर्ड ब्रैनसन बन जाना साडा यह मतलब नहीं है। साडा मतलब कहने का सिर्फ यही है कि अगर बच्चा एक पासे पढ़ने वाले पासे नूं इन्ना रुचि नहीं रखता इहदा मतलब यह नहीं है कि वह बच्चा जिहड़ा है आप जिंदगी दे विच होर कुछ नहीं कर सकता। सिर्फ सानू इन्ना के करन दी लोड़ हैगी आ कि बच्चे नूं समझ के जिधर वह मन पाँदा है जिधर वो स्किल्स हैगे योग्यतावान है असं उधर उन्होंने तोर सकी। सो ये तो अलावा जोड़े है माँ बाप जोड़े है डॉक्टर साहब वह की कर सकते कि वह बच्चे गाइड कर कि बच्चा जिमें मैं पहले भी मैनशन किया कि लीहों लथन तो पहला वह इदा के विषय वालों जाए। मैं एक फिल्म भी याद आती है वो थ्री ईडियट्स बिल्कुल बिल्कुल वो बड़ी ढुकवी जी है वह मैसेज इन्ना वधिया है कि वह किमें जोड़ा है अपना पोर बैकग्राउंड तो आता एक बच्चा जो जोड़ा मेन करैक्टर हैगा कि वह किमें एक खास गरीब परिवार तो आता है एक नौकर का बच्चा है तो वह कितने शिक्षा लैके जोड़ा है वह पहुँचता है जो नाल भी है। सो इदां दीआं स्थितियां दे विच जिहड़े पेरेंट्स हैगे आ उह होर की कर सकदे आ होर किहड़ीआं थावां ते जा सकदे आ। बिल्कुल दो तीन गल्लां इनके संयंकर जोरां ते दर्शकां नाल ओह कि सॉरी मैं डॉक्टर साहब थोड़ा जिहा लम्मा मेरा हो गया मैं कहा तुहानूं साह दवा लवां। नहीं चंगी गल कीती क्योंकि मैं मेरा गला सुक्या सी इह चंगी गल होगी हैगी वधिया। एक तो यह है कि जिधर बच्चे की रुचि होवे है ना उसले पासे जिहड़ी गल हैगी उहदी उहदीआं दो एग्जाम्पल तुहानूं देणी चाहुंदा जी कि बहुत अहम एग्जाम्पल्स है। हाँ जी जो एडिसन अल्फा अल्बा एडिसन जो अल्बा थोमस एडिसन उन्हें 2500 काटा कढ़िया जी तो उन्हें छोटे होंदे नूं स्कूल चों बाहर कढ़ता सीगा ते वो कहता सी टीचर ने भी इन्हूं मैं नहीं पढ़ा सकदा इन्हूं कोई भी नहीं पढ़ा सकदा कहिंदे लेकिन इहदा दिमाग जिहड़ा कि थिक है इह इन्हूं कोई भी नहीं पढ़ा सकदा उहदी मां ने बाद च पढ़ाया अजे तक अजे तक 2022 तक असी ओडा वा महान जोड़ा है कोई भी साइंस ने पता नहीं किया। दूसरी एग्जाम्पल जी कि आप रोज़ हवाई जहाज के होटल ही नहीं है वो दोनों भरा वह भी कोई ज्यादा पढ़े नहीं अठवीं जमात तो ज्यादा पास नहीं दोनों जे राइट ब्रदर से राइट ब्रदरस जानि कि उन्होंने कहने दोनों भरावान ओलिवर से दूसरे आराम मेरा ख्याल मेरे नाम नहीं हूँ याद रहा जेम्स करके की दोनों भरा जानि कि उन्होंने हवाई जहाज की काट कढ़ी सी। सो इस करके जिहड़े जिहड़ी पढ़ाई लिखाई इहदे सी पढ़ाई लिखाई जिहड़ी कि नहीं होनी चाहिए पढ़ाई लिखाई होनी जरूरी हैगी आ पर जिधर रुचि होवे जे सही जानि कि टाइम सही जानि कि जे उन्हों एनवायरमेंट तुसीं दे दिओ इनकरेजमेंट तुसीं दिंदे हैगे जिहड़ियां साइकोलॉजिकल नीड्स असी पिछले हफ्ते गल सी कीती वो तुसीं उहदियां पूरियां करो तो बच्चा जानि कि फुल अंग जानि कि खिड़ जाऊगा यह जानि कि बहुत जरूरी है। दूसरी जानि कि जिहड़ी गल तुसीं की पेरेंट्स होर की कर सकते हैगे एक तो यह है भी बच्चे
लिसन जन के जरूर करो लेवी हो कि बच्चा करना चाहता कि कितने जन के उधर मान जन के लग रहा है तो ये संगत ये ढी है कि यार उधर थोड़ा ख्याल रखो हाँ जी बे कितने वो लियो ना लाख जी बे कितने वो के हो जाए वेबसाइट जन के देख रहा हैगा जी कि हो जाए लुकना टेलीफोन ते जन के गल कर रहा हैगा जी कितने ये ना हो बे जड़ी के बहुत बड़ा खदशा है संसार में हाँ जी जड़े बच्चे लियो लक्षण देखे आ उन्होंने जिहड़े एक्सट्रीमिस्ट ग्रुप हैगे आ चाहे वह किसी भी धर्म नाल कनैक्टड हैगे असीं किसी धर्म दा इत्थे नाम नहीं लैणा हैगा बिल्कुल उन्हां विच वह किते उधले पासे वह धसे ना जाण जी जां उन्हां नूं वह झफ ना लैण पंजाबी विच जिहनूं कहिंदे हैगे सो इस करके उन्हां नूं अपने बच्चे नूं बचाउण दे लई उन्हां तों इनके इक तां यह है कि दूसरा होर गैंग्स इत्थे बड़े हैगे ड्रग गैंग्स जिहड़े इत्थे बड़े चलदे हैगे जी किते वह ड्रग गैंग्स ना किते इन्हां नूं अपने विच फसारण जिहड़े कि जां जिहड़े हैगे आ ट्रैफिकिंग गैंग जिहड़े कि सैक्स ट्रैफिकिंग गैंग जिहड़े कि चल रहे हैगे आ वह भी किते इधरले इहो जिहे बच्चिआं नूं अपने विच शामिल ना किते करन सो इस करके तुहानूं अपने बच्चे संगत दा बहुत ख्याल रखना चाहिए किथे टाइम बिताउंदा हैगा की करदा हैगा वेहला समां किदां बिताउंदा हैगा उन्होंने चंगी चंगी किताबा लिया के दो जीवनियाँ जड़िया है बायोग्राफीज ऑटोबायोग्राफीज है बायोग्राफीज लिखिया है जी वो थोड़े बच्चे का करियर चेंज कर सकती है जी बच्चा इनके है बड़ा कुछ इनकरेज करता है वो तो तुम किसी भी ग्रेट चाहे ग्रेट साइंटिस्ट है चाहे ग्रेट पोलीटिशनस है चाहे कोई ग्रेट जन की धार्मिक बंदा है इनके उन्होंने बंदा दिया बायोग्राफीज है जिधरले पास बच्चे का इंट्रस्ट है वो बच्चे लिया के दो बखरिया बखरिया बायोग्राफीज लिया के दो जोड़ा है बच्चा अपने करियर बारे भी चूज कर सकता तो अपनी जिंदगी बारे भी सोच सकता है मैं कि बड़ा होकर बनना है जी ये कुछ जन जी गल् है असं ही तो ना कर रहे हैं क्योंकि मैं अपनी जिंदगी के थ्रू भी आप भी देखा है तो वह जन कि डज़ हैल्प बाकी ये भी है भी उन्होंने कुछ चंगी फिल्मा भी जीडिया कि अथेंटिक फिल्म हो जिद जन कि कोई हैल्प मिलती हैगी है जी कि कई रियल स्टोरीज तो जन के बनिया है महान लोग वो जन कि जी दिखाया है ज थिएटर में कितने लैके जाना ज कट्ठे बैठ के जी फिल्म देखनिया फिर उस तो बाद गलबात करनी जी उन्हें सैर कर लैके जा रहा है तुम टाइम स्पेंड कर रहे हैं बच्चे नाल जन कि टाइम स्पेंड करना जो है बच्चे नाल बहुत ज़्यादा इंपोर्टेंट है यू विल फाइंड सो मैनी थिंग्स जिड़िया कि तुम्हें पहले कभी पता ही नहीं लगियां मेरे बच्चे में आह गल है जो आह स्किल्स है उन्हें बैठे बैठ के इकट्ठे होकर काम करो तुम गार्डनिंग का काम करना है जन कि घर में पेंट का ही काम करना है या घर की सफाई करनी है बच्चे नाल बैठ के करो बिल्कुल एंड यू विल सरप्राइज या कट्ठे कार ही धोनी हैगी टाइम स्पेंड हो रहा है तो बच्चे बारे जानने बारे जन कि बहुत ज़्यादा पता लग रहा है नाल दी नाल जन कि ये देखने की कोशिश करो भी घर में भी कि अपनी भैन ना जन कि ज़्यादा वो बनती हैगी जब बड़े भरा बनती है या छोटे भरा बनती है जन कि कजन ना बनती है कि ज़्यादा वो बनती हैगी जो है लीजन करने की कोशिश करो भी वो जोड़ा है बच्चे को किदा गाइड कर सकता है ता कि अपनी जिंदगी नष्ट ना कर सके जहाँ कि वह अपना करियर बन सके लाइफ जन के बन सके दीज आर सम ऑफ द टिप्स मेरा ख्याल दे रियली हैल्प बिल्कुल डॉक्टर साहब मैनू याद आ मैं एक मेरे जानकारी से उन्होंने बड़ा वधिया इंसीडेंट जिहड़ा सीगा उह सांझा कीता सी कहिंदे कि उन्हां दा बेटा सीगा 14-15 साल दा ते उह थोड़ा जिहा उठण नूं ढिल्ला सी पढ़न वल भी उहदा कोई बहुता ध्यान नहीं सी ते उहदी हमेशा ही इह मंग हुंदी सी कि मैनूं ब्रांडेड कपड़े होण जां ब्रांडेड जिहड़ियां जुत्तियां होण जां मैनूं घुम्मण फिरन नूं जिहड़ा होवे तो वह कहें एक दिन वह आया तो स्कूल तो फॉर्म लेके आया कहता भी डैड साढ़े स्कूल तो ट्रिप जा रहा अफ्रीका नू वॉलंटियर दे लई भी मैं उत्थे जा के थोड़ा करना चाहना तो कहता मैं अपनी पत्नी ना गल की भी खर्चा तो बहुत हैगा पर मैं उन्हें सोचा भी इनू वो मौका मिलेगा देखण सुण दा अपने उत्थे जा के काम करन दा जिहड़ा कि असीं एक्सप्लेन नहीं कर सकते तो कहिंदा असीं कौड़ा कुट भर के ते उहदे ते जिहड़ा 1500 दा उहदा खर्चा सीगा वह अरेंज करके उहनूं उह ट्रिप ते जाण दी इजाजत देती ते उह कहिंदा भई 15 क दिन बाद 20 दिन बाद उह अपना ट्रिप खत्म करके आया ते कहिंदा जदों उह आया ते जदों उह दूसरे दिन सवेर नूं उठिया ते उहदा कहिंदा बिस्तरा भी साफ कीता सी सारा जिहड़ा रूम सीगा उह कीता सी और कहिंदा जिहड़े उहदे ब्रांडेड कपड़े और जुत्तियां सी कहिंदा उहने झोले च पा के चैरिटी लई कढ के रख लए सी ते कहिंदा मैं असीं जदों हसबैंड वाइफ कहिंदा उहदे कमरे च गए ते सानूं बड़ी हैरानी होई भई इह जिहड़ा 15 दिनां दे विच बदलाव आ ये किमें आया कहिंदा फिर असीं उहनूं पुछिया भई तू तो आह जे शू सके इन्हें इन्ने पैसे खर्चे हूँ तू चैरिटी देन लगा वह कहता डैड मैनू हूँ रियलाइज़ होया कि मेरे को है
ਉਹਨਾਂ ਕੋਲ ਡਿਸਟੀਚਿਊਟ ਜਿਹੜੇ ਕਿ ਲੋਕ ਸੀ ਉਹਨਾਂ ਕੋਲ ਕੀ ਕੁਛ ਨਹੀਂ ਹੈ ਉਹਨਾਂ ਕੋਲ ਕੀ ਕੁਛ ਨਹੀਂ ਹੈ ਸੋ ਕਹਿੰਦਾ ਅੱਜ ਤੋਂ ਉਦੋਂ ਤੋਂ ਲੈ ਕੇ ਕਹਿੰਦਾ ਉਹ ਜ਼ਿੰਦਗੀ ਦਾ ਕਹਿੰਦਾ ਮੈਨੂੰ ਇਹ ਲੱਗਾ ਕਿ ਜਿਹੜਾ ਅਸੀਂ ਉਹਦੇ ਤੇ 1400-1500 ਪਾਉਂਡ ਖਰਚਿਆ ਉਹ ਕਹਿੰਦਾ ਸਾਡਾ ਸਾਰਿਆਂ ਨਾਲੋਂ ਵਰਥ ਜਿਹੜਾ ਸੀਗਾ ਉਹ 1400-1500 ਪਾਉਂਡ ਸੀਗਾ ਸੋ ਇਹ ਗੱਲ ਸਾਡੇ ਦਰਸ਼ਕਾਂ ਨਾਲ ਸਾਂਝੀ ਕਰਨ ਦਾ ਮੇਰਾ ਇਹੀ ਮਕਸਦ ਹੈਗਾ ਕਿ ਅਗਰ ਤੁਹਾਡਾ ਬੱਚਾ ਕੋਲ ਸਮਾਂ ਹੈਗਾ ਉਹਦੇ ਕੋਲ ਹੋਰ ਕੋਈ ਜ਼ਿੰਮੇਵਾਰੀਆਂ ਨਹੀਂ ਹੈਗੀਆਂ ਅਤੇ ਉਹਨੂੰ ਵਲੰਟੀਅਰ ਕੰਮ ਦੇ ਵਿੱਚ ਵੀ ਪਾਇਆ ਜਾ ਸਕਦਾ ਐਬਸੋਲੂਟਲੀ ਐਬਸੋਲੂਟਲੀ ਤਾਂ ਕਿ ਬੱਚੇ ਨੂੰ ਪਤਾ ਲੱਗ ਸਕੇ ਕਿ ਜਿਹੜੇ ਹੋਰ ਬਹੁਤ ਸਾਰੇ ਲੋਕ ਹੈਗੇ ਆ ਉਹਨਾਂ ਦੀ ਜ਼ਿੰਦਗੀ ਕਿਵੇਂ ਆ ਅੱਜ ਕੱਲ੍ਹ ਫੂਡ ਬੈਂਕਾਂ ਦਾ ਬਹੁਤ ਭਰਮਾਰ ਹੈਗੀ ਆ ਲੋਕਾਂ ਦੇ ਵਿੱਚ ਕਾਫੀ ਜਿਹੜੀ ਕਰੋਨਾ ਕਰਕੇ ਜਾਂ ਹੋਰਨਾਂ ਕਾਰਨਾਂ ਕਰਕੇ ਗਰੀਬੀ ਦਾ ਕਾਫੀ ਕਈਆਂ ਏਰੀਆ ਦੇ ਵਿੱਚ ਜਿਹੜਾ ਹੈਗਾ ਉਹ ਮੁਸ਼ਕਲ ਆ ਰਹੀ ਹੈਗੀ ਆ ਸੋ ਜਦੋਂ ਬੱਚੇ ਉਹਨਾਂ 'ਚ ਜਾਂਦੇ ਆ ਉਹਨਾਂ 'ਚ ਬੱਚਿਆਂ ਨੂੰ ਆਪਣੇ ਆਪ ਨੂੰ ਟਟੋਲਣ ਦਾ ਵੀ ਸਮਾਂ ਮਿਲਦਾ ਬਿਲਕੁਲ ਬਿਲਕੁਲ ਜਦੋਂ ਉਹ ਆਪਣੇ ਆਪ ਨੂੰ ਟਟੋਲਦੇ ਆ ਤਾਂ ਜਿਹੜਾ ਸਵਾਲ ਉਹ ਜਿਹਦਾ ਜਵਾਬ ਉਹਨਾਂ ਨੂੰ ਨਹੀਂ ਲੱਭ ਸਕਦਾ ਕਿ ਅਸੀਂ ਆਪਣੀ ਜ਼ਿੰਦਗੀ ਦਾ ਕੀ ਕਰਨਾ ਅਤੇ ਉਹ ਫਿਰ ਉਸ ਪਾਸੇ ਨੂੰ ਤੁਰਦੇ ਆ ਕਿ ਉਹਨਾਂ ਨੂੰ ਇੱਕ ਮਕਸਦ ਮਿਲ ਜਾਂਦਾ ਬਿਲਕੁਲ ਸੋ ਇਹ ਵੀ ਇੱਕ ਬਹੁਤ ਵੱਡੀ ਜਿਹੜੀ ਗੱਲ ਹੈਗੀ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਇਸ ਪਾਸੇ ਨੂੰ ਵੀ ਤੋਰ ਸਕਦੇ ਆ ਉਹ ਵਲੰਟੀਅਰ ਕੰਮ ਕਰ ਸਕਦੇ ਹੈਗੇ ਆ ਅਗਰ ਤੁਹਾਡਾ ਕੋਈ ਭੈਣ ਭਾਈ ਰਿਸ਼ਤੇਦਾਰ ਉਹਨਾਂ ਦਾ ਕੋਈ ਬਿਜ਼ਨਸ ਹੈਗਾ ਜਾਂ ਉਹ ਕੋਈ ਇੱਦਾਂ ਦਾ ਧੰਦਾ ਚੱਲ ਰਿਹਾ ਹੈਗਾ ਜਿਹਦੇ ਵਿੱਚ ਤੁਹਾਡਾ ਬੱਚਾ ਜਾ ਕੇ ਕੁਛ ਐਕਸਪੀਰੀਅੰਸ ਕਰ ਸਕਦਾ ਹੈਗਾ ਵੀ ਕੰਮ ਕੀ ਹੁੰਦਾ ਕੰਮ 'ਤੇ ਕੀ ਹੁੰਦਾ ਕਈ ਵਾਰੀ ਬੱਚਿਆਂ ਦੀ ਇੱਕ ਆਪਣੀ ਖਿਆਲੀ ਦੁਨੀਆ ਹੁੰਦੀ ਆ ਜਿੱਥੇ ਉਹਨਾਂ ਨੂੰ ਜਾਂਦਾ ਜਾ ਕੇ ਲੱਗਦਾ ਵੀ ਮੈਂ ਬਿਜ਼ਨਸ ਕਰਨਾ ਅਤੇ ਬਿਜ਼ਨਸ ਦੇ ਵਿੱਚੋਂ ਬਹੁਤ ਪੈਸੇ ਆਉਣੇ ਪਰ ਉਹ ਇਸ ਗੱਲ ਨੂੰ ਰੀਅਲਾਈਜ਼ ਨਹੀਂ ਕਰਦੇ ਕਿ ਇਹ ਬਿਜ਼ਨਸ ਦੇ ਵਿੱਚ ਕਿੰਨੀ ਹਾਰਡ ਵਰਕ ਜਿਹੜੀ ਆ ਉਹ ਲੱਗਦੀ ਹੈਗੀ ਆ ਸੋ ਤੁਸੀਂ ਆਪਣੇ ਬੱਚਿਆਂ ਨੂੰ ਇੱਧਰਲੇ ਪਾਸੇ ਨੂੰ ਵੀ ਥੋੜ੍ਹਾ ਜਿਹਾ ਇਨਕਰੇਜ ਕਰੋ ਕਿ ਉਹ ਜਿਹੜਾ ਵਾਧੂ ਦਾ ਸਮਾਂ ਉਹਨਾਂ ਕੋਲ ਹੈਗਾ ਠੀਕ ਆ ਬੱਚੇ ਨੂੰ ਹੱਸਣ ਖੇਡਣ ਮੌਜ ਮਸਤੀ ਕਰਨ ਦੇ ਲਈ ਵੀ ਥੋੜ੍ਹਾ ਸਮਾਂ ਚਾਹੀਦਾ ਪਰ ਫਿਰ ਵੀ ਅਗਰ ਉਹਦੇ ਕੋਲ ਕੁਛ ਸਮਾਂ ਬਚਦਾ ਤਾਂ ਇਹ ਕੋਸ਼ਿਸ਼ ਕਰੋ ਕਿ ਉਹਦਾ ਜਿਹੜਾ ਉਹ ਸਮਾਂ ਆ ਉਹ ਚੰਗੀਆਂ ਕੰਮਾਂ 'ਤੇ ਜਿਹੜਾ ਹੈਗਾ ਉਹ ਖਪਤ ਹੋਵੇ ਉਹਦੀ ਵਰਤੋਂ ਹੋਵੇ ਤਾਂ ਕਿ ਬੱਚੇ ਨੂੰ ਆਪਣੇ ਆਪ ਨੂੰ ਜਾਣਨ ਆਪਣੇ ਆਪ ਨੂੰ ਕਿਸ ਦਿਸ਼ਾ ਦੇ ਵਿੱਚ ਉਹਨੇ ਜਾਣਾ ਉਹਦੇ ਸਵਾਲਾਂ ਦਾ ਜਵਾਬ ਜਿਹੜਾ ਹੈਗਾ ਉਹ ਮਿਲ ਸਕੇ ਤੁਸੀਂ ਕੁਛ ਐਡ ਕਰਨਾ ਬਿਲਕੁਲ ਇਹ ਈਵਨ ਜਦੋਂ ਬੱਚਾ ਯੂਨੀਵਰਸਿਟੀ ਵਿੱਚ ਜਾਂਦੇ ਹੈਗੇ ਜੇ ਕਿਸੇ ਨੇ ਫੋਰ ਐਗਜ਼ਾਮਪਲ ਫਾਰਮਾਸਿਸਟ ਬਣਨਾ ਹੈਗਾ ਯਾਨੀ ਕਿ ਜਾਂ ਉਹਨੇ ਡਾਕਟਰ ਬਣਨਾ ਹੈਗਾ ਜਾਂ ਉਹਨੇ ਕੋਈ ਇੱਦਾਂ ਦਾ ਕੋਈ ਪ੍ਰੋਫੈਸ਼ਨ ਯਾਨੀ ਕਿ ਲੈਂਦਾ ਤਾਂ ਉਹ ਦੇਖ ਲਿਆ ਤੂੰ ਐਜ਼ ਏ ਵਲੰਟਰੀ ਕੰਮ ਕਿਹੜਾ ਕਿੱਥੇ ਕੀਤਾ ਹੈ ਬਿਲਕੁਲ ਬਿਲਕੁਲ ਜਾਂ ਆਇਨ ਕਿ ਜੇ ਕਿਸੇ ਨੇ ਸੋਸ਼ਲ ਵਰਕ ਪੜ੍ਹਨਾ ਹੈਗਾ ਤਾਂ ਉਹ ਵੀ ਦੇਖ ਲਿਆ ਤੂੰ ਚਿਲਡਰਨਸ ਨਾਲ ਕੰਮ ਕੀਤਾ ਹੈਗਾ ਜੀ ਦੇਰ ਆਰ ਨੰਬਰ ਆਫ ਔਰਗਨਾਈਜੇਸ਼ਨ ਲਾਈਕ ਸਟੂਡੈਂਟ ਸੁਸਾਇਟੀ ਐਨ ਐਸ ਪੀ ਸੀ ਸੀ ਯਾਨੀ ਕਿ ਯੂ ਨੇਮ ਇਟ ਯਾਨੀ ਕਿ ਬਹੁਤ ਸਾਰੀਆਂ ਇਹੋ ਜਿਹੀਆਂ ਔਰਗਨਾਈਜੇਸ਼ਨਸ ਹੈਗੀਆਂ ਇਸ ਮੁਲਕ ਦੇ ਵਿੱਚ ਜਿੱਥੇ ਤੁਸੀਂ ਐਜ਼ ਏ ਵਲੰਟੀਅਰ ਕੰਮ ਕਰ ਸਕਦੇ ਹੈਗੇ ਬਹੁਤ ਸਾਰੀਆਂ ਸ਼ੋਪਾਂ ਇਹੋ ਜਿਹੀਆਂ ਹੈਗੀਆਂ ਉੱਥੇ ਆਪਣਾ ਟਾਈਮ ਦੇ ਸਕਦੇ ਤੁਹਾਨੂੰ ਫਿਰ ਪਤਾ ਲੱਗ ਲਿਆ ਤੁਹਾਡੇ ਉੱਥੇ ਕਲਾਇੰਟਸ ਕਿਹੋ ਜਿਹੇ ਆਉਂਦੇ ਹੈਗੇ ਆ ਉਹਨਾਂ ਦੇ ਹਾਲਾਤ ਕੀ ਹੈਗੇ ਆ ਤੁਹਾਡੇ ਮਨ ਵਿੱਚ ਐਂਪਥੀ ਪੈਦਾ ਹੁੰਦੀ ਹੈਗੀ ਹੈ ਸਿੰਪਥੀ ਨਹੀਂ ਇਕੱਲੀ ਪੈਦਾ ਹੁੰਦੀ ਐਂਪਥੀ ਪੈਦਾ ਹੁੰਦੀ ਹੈਗੀ ਆ ਐਂਡ ਉਹ ਯਾਨੀ ਕਿ ਤੁਹਾਡਾ ਇਟ ਕੈਨ ਹੈਲਪ ਯੂ ਟੂ ਚੂਜ਼ ਯਰ ਕਰੀਅਰ ਅਤੇ ਯਾਨੀ ਕਿ ਤੁਹਾਡੀ ਜਿਹੜੀ ਆ ਲਾਈਫ ਵੱਲ ਐਟੀਚਿਊਡ ਹੈਗਾ ਜਾਂ ਯਾਨੀ ਕਿ ਤੁਹਾਡੇ ਜ਼ਿੰਦਗੀ ਦਾ ਮਕਸਦ ਕੀ ਹੈ ਪਰਪਸ ਕੀ ਹੈਗਾ ਸਾਡਾ ਮਕਸਦ ਪਰਪਸ ਇੰਨਾ ਵੱਡਾ ਹੋਣਾ ਚਾਹੀਦਾ ਕਿ ਤਾਂ ਕਿ ਅਸੀਂ ਕਦੀ ਵੀ ਜ਼ਿੰਦਗੀ ਤੋਂ ਬੋਰ ਨਾ ਹੋਈਏ ਅਤੇ ਵੀ ਆਲਵੇਜ਼ ਟੂ ਮੇਕ ਦਾ ਵਰਲਡ ਮਚ ਮਚ ਬੈਟਰ ਅਤੇ ਇਹਨੂੰ ਜ਼ਿਆਦਾ ਬਿਊਟੀਫੁਲ ਬਣਾਉਣ ਦੇ ਲਈ ਦੈਟਸ ਦਾ ਓਨਲੀ ਵੇ ਫੋਰਵਰਡ ਅਤੇ ਬੱਚਿਆਂ ਨੂੰ ਜਿਹਨਾਂ 'ਤੇ ਸਾਨੂੰ ਬਹੁਤ ਵੱਡੀਆਂ ਡੋਰੀਆਂ ਹੈਗੀਆਂ ਜਿਹੜਾ ਸਾਡਾ ਫਿਊਚਰ ਹੈਗਾ ਉਹਨਾਂ ਦੇ ਕਰੀਅਰ ਨੂੰ ਉਹਨਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣਾ ਅਸੀਂ ਆਪਣੇ ਇੱਕ ਸਮਾਜ ਨੂੰ ਬਹੁਤ ਬਿਊਟੀਫੁਲ ਬਣਾਉਣ ਵਿੱਚ ਕਾਮਯਾਬ ਤਾਂ ਹੀ ਹੋ ਸਕਦੇ ਜੇ ਬੱਚਿਆਂ ਦੀ ਜ਼ਿੰਦਗੀ ਠੀਕ ਹੋਵੇ ਤਾਂ ਬਿਲਕੁਲ ਡਾਕਟਰ ਸਾਹਿਬ ਆਪਣੇ ਕੋਲ ਸਿਰਫ 2 ਮਿੰਟ ਦਾ ਹੀ ਸਮਾਂ ਰਹਿੰਦਾ ਹੈਗਾ ਹਾਂਜੀ ਮੇਰਾ ਖਿਆਲ ਆਪਾਂ ਬਹੁਤ ਸਾਰਾ ਜਿਹੜਾ ਹੈਗਾ ਉਹ ਕਵਰ ਕੀਤਾ ਹੈਗਾ ਕੁਛ ਸੁਝਾਅ ਵੀ ਸਾਡੇ ਦਰਸ਼ਕਾਂ ਲਈ ਅਸੀਂ ਛੱਡੇ ਹੈਗੇ ਆ ਸੋ ਤੁਸੀਂ ਸਾਨੂੰ ਇਹਦੇ ਬਾਰੇ ਫੀਡਬੈਕ ਵੀ ਦੇ ਸਕਦੇ ਕਿ ਸਾਡੀਆਂ ਜਿਵੇਂ ਡਾਕਟਰ ਸਾਹਿਬ ਨੇ ਪ੍ਰੋਗਰਾਮ ਦੀ ਸ਼ੁਰੂਆਤ ਵਿੱਚ ਇਹ ਕਿਹਾ ਸੀਗਾ ਕਿੱਦਾਂ ਦੀਆਂ ਤੁਹਾਨੂੰ ਸਾਨੂੰ ਸਾਡੇ ਗੱਲਾਂ ਬਾਤਾਂ ਲੱਗਦੀਆਂ ਹੈਗੀਆਂ ਤਾਂ ਕਿ ਅਸੀਂ ਉਸ ਹਿਸਾਬ ਦੇ ਨਾਲ ਤੁਹਾਡੇ ਲਈ ਗਾਹਾਂ ਦੇ ਪ੍ਰੋਗਰਾਮ ਲੈ ਕੇ ਆ ਸਕੀਏ ਅਖੀਰ ਦੇ ਵਿੱਚ ਕੁਛ ਤੁਸੀਂ ਹਾਂ ਮੈਂ ਸਿਰਫ ਇਹ ਕਹਿਣਾ ਚਾਹੁੰਦਾ ਕੁਛ ਕਹਿਣਾ ਚਾਹੋ ਹਾਂ ਜੇ ਜਨ ਕਿ ਤੁਸੀਂ ਸਾਨੂੰ ਕੋਈ ਸੁਜੈਸ਼ਨ ਕੋਈ ਟੌਪਿਕ ਵੀ ਦੇਣਾ ਚਾਹੁੰਦੇ ਹੈਗੇ ਤਾਂ ਸਾਨੂੰ ਉਹ ਵੀ ਜ਼ਰੂਰ ਦੱਸੋ ਅਸੀਂ ਉਹਦੇ ਬਾਰੇ ਵੀ ਤੁਹਾਡਾ ਗੱਲਬਾਤ ਜਿਹੜੀ ਕਿ ਸਾਂਝੀ ਕਰ ਸਕਦੇ ਹਾਂ ਸਾਡੇ ਪ੍ਰੋਗਰਾਮ ਨੂੰ ਦੇਖਣ ਲਈ ਬਹੁਤ ਬਹੁਤ ਮਿਹਰਬਾਨੀ ਕਾਂਚੀ ਟੈਲੀਵਿਜ਼ਨ ਦੀ ਵੀ ਜਿਹੜੀ ਹੈਗੀ ਹੈਲਪ ਕਰਦੇ ਰਹੋ ਹਾਂਜੀ ਸੋ ਦਰਸ਼ਕੋ ਅਸੀਂ ਇਹਨਾਂ ਸ਼ਬਦਾਂ ਦੇ ਨਾਲ ਹੀ ਜਿਹੜਾ ਹੈਗਾ ਉਹ ਅਸੀਂ ਤੁਹਾਡੇ ਕੋਲੋਂ ਇਜਾਜ਼ਤ ਲੈਂਦੇ ਹਾਂ ਅਸੀਂ ਆਪਣੇ ਵੱਲੋਂ ਪੂਰੀ ਭਰਪੂਰ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਕੁਛ ਇੱਦਾਂ ਦਾ ਲੈ ਕੇ ਆਈਏ ਤੁਹਾਡੇ ਨਾਲ ਸਾਂਝਾ ਕਰੀਏ ਜਿਹਦੇ ਨਾਲ ਸਾਨੂੰ ਵੀ ਸਿੱਖਣ ਨੂੰ ਮਿਲੇ ਔਰ ਤੁਸੀਂ ਵੀ ਸਾਡੀਆਂ ਗੱਲਾਂ ਬਾਤਾਂ ਦਾ ਜਿਹੜਾ ਹੈਗਾ ਉਹਨਾਂ ਦਾ ਤੁਹਾਨੂੰ ਕੁਛ ਲਾਹਾ ਮਿਲ ਸਕੇ ਸਾਨੂੰ ਸੇਧ ਮਿਲ ਸਕੇ ਸਾਡਾ ਹਰ ਕੋਈ ਮਤਲਬ ਨਹੀਂ ਕਿ ਸਾਨੂੰ ਜ਼ਿਆਦਾ ਪਤਾ ਸਿਰਫ ਅਸੀਂ ਇਹ ਹੈ ਕਿ ਇਹ ਅਸੀਂ ਟੌਪਿਕ ਤਾਂ ਲੈ ਕੇ ਆਉਂਦੇ ਹਾਂ ਤਾਂ ਕਿ ਇਹਨਾਂ 'ਤੇ ਵਿਚਾਰ ਚਰਚਾ ਹੋ ਸਕੇ ਔਰ ਅਸੀਂ ਇਹਦੇ ਤੋਂ ਸਾਰਾ ਸਿੱਖ ਸਕੀਏ ਔਰ ਇੱਕ ਵਧੀਆ ਸਮਾਜ ਜਿਹੜਾ ਹੈਗਾ ਉਹ ਅਸੀਂ ਸਿਰਜ ਸਕੀਏ ਸੋ ਇਹਨਾਂ ਸ਼ਬਦਾਂ ਦੇ ਲਈ
ਦੇ ਨਾਲ ਹੀ ਅਸੀਂ ਦੋਵੇਂ ਵੀਰ ਮੈਂ ਤੇ ਡਾਕਟਰ ਹਰੀਸ਼ ਜੀ ਤੁਹਾਡੇ ਤੋਂ ਇਜਾਜ਼ਤ ਚਾਹੁੰਦੇ ਹਾਂ। ਅਗਲੇ ਹਫ਼ਤੇ ਫਿਰ ਮਿਲਾਂਗੇ, ਤਦ ਤੱਕ ਲਈ ਧੰਨਵਾਦ। ਥੈਂਕ ਯੂ।